ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਬਹੁਤ ਹੀ ਇੰਪੋਰਟੈਂਟ ਬਹੁਤ ਹੀ ਖਾਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਇਸ ਮੰਚ ਤੇ ਅਕਸਰ ਸਾਡੀ ਗੱਲ ਹੁੰਦੀ ਹੈ ਜੋ ਸਾਡੀ ਕਮਿਊਨਿਟੀ ਦੀ ਪੇਨ ਪੁਆਇੰਟਸ ਹਨ, ਜੋ ਸਾਡੀ ਕੌਮ ਦਾ ਇਤਿਹਾਸ ਹੈ, ਉਹਨੂੰ ਕਿਸ ਤਰ੍ਹਾਂ ਅਸੀਂ ਨਾ ਕਿ ਸਿਰਫ ਕਾਇਮ ਰੱਖਣਾ, ਅਗਲੀ ਪੀੜ੍ਹੀ ਤੱਕ ਉਹਨੂੰ ਪਹੁੰਚਾਉਣਾ, ਬਟ ਉਸ ਇਤਿਹਾਸ ਬਾਰੇ ਜੋ ਸਾਡੇ ਪੋਲੀਟੀਕਲ ਇਲੈਕਟਿਡ ਅਫੀਸ਼ੀਅਲਸ ਹਨ ਉਹਨਾਂ ਤੱਕ ਕਿਸ ਤਰ੍ਹਾਂ ਉਸ ਇਤਿਹਾਸ ਦੀ ਆਵਾਜ਼ ਪਹੁੰਚਾਉਣੀ। ਸੋ ਜਦੋਂ ਇਤਿਹਾਸ ਦੀ ਗੱਲ ਆਉਂਦੀ ਹੈ, ਮੈਂ ਕਹਾਂਗੀ ਸਿੱਖ ਕੌਮ ਲਈ ਸਭ ਤੋਂ ਗੰਭੀਰ ਇਤਿਹਾਸ 1984 ਜੈਨੋਸਾਈਡ ਨੂੰ ਲੈ ਕੇ ਅਸੀਂ ਯਾਦ ਕਰਦੇ ਹਾਂ। ਐਂਡ ਨਵੰਬਰ ਦੇ ਵਿੱਚ ਜਿੱਥੇ ਅਸੀਂ ਇਸ ਹਿਸਟਰੀ ਨੂੰ ਇੱਕ ਵਾਰੀ ਫਿਰ ਯਾਦ ਕਰ ਰਹੇ ਹਾਂ, ਸਾਨੂੰ ਜ਼ਰੂਰ ਇੱਥੇ ਇਹ ਸੋਚਣਾ ਚਾਹੀਦਾ ਹੈ ਕਿ ਸਾਡੇ ਇਲੈਕਟਿਡ ਅਫੀਸ਼ੀਅਲਸ ਖਾਸ ਕਰਕੇ ਜੋ ਅਮਰੀਕਾ, ਕੈਨੇਡਾ, ਯੂਕੇ ਵਰਗੇ ਮੁਲਕ ਹਨ, ਉਹ ਕਿਸ ਤਰ੍ਹਾਂ ਇਸ ਚੀਜ਼ ਨੂੰ ਰੈਕਗਨਾਈਜ਼ ਕਰ ਰਹੇ ਹੈ ਕਿ ਕੀ ਇਹ ਇਲੈਕਟਿਡ ਅਫੀਸ਼ੀਅਲਸ ਜਿਨ੍ਹਾਂ ਨੂੰ ਸਾਡੀ ਵੋਟਸ ਜਾਂਦੀਆਂ, ਸਾਡੀ ਡੋਨੇਸ਼ਨਸ ਜਾਂਦੀਆਂ, ਸਾਡੀ ਕਮਿਊਨਿਟੀ ਦੀ ਸਪੋਰਟ ਜਾਂਦੀ, ਕੀ ਉਹ ਸਾਡੀ ਕੌਮ ਦੇ ਜੋ ਸਭ ਤੋਂ ਅਹਿਮ ਮਸਲੇ ਹਨ ਉਹਨਾਂ ਨੂੰ ਉਹ ਰੈਕਗਨਾਈਜ਼ ਕਰ ਰਹੇ ਹੈ। ਰੈਕਗਨੀਸ਼ਨ ਤਾਂ ਚਲੋ ਪਹਿਲਾ ਸਟੈਪ ਹੁੰਦਾ, ਰੈਕਗਨੀਸ਼ਨ ਤੋਂ ਬਾਅਦ ਉਸ 'ਤੇ ਕੀ ਐਕਸ਼ਨ ਲਿੱਤਾ ਜਾ ਰਿਹਾ, ਕੀ ਭਾਵੇਂ ਉਹ ਫੈਡਰਲ ਲੈਵਲ 'ਤੇ ਹੋਏ, ਲੋਕਲ ਲੈਵਲ 'ਤੇ ਹੋਏ ਜਾਂ ਇੰਟਰਨੈਸ਼ਨਲ ਲੈਵਲ 'ਤੇ ਇਨ ਚੀਜ਼ਾਂ ਨੂੰ ਰੈਕਗਨਾਈਜ਼ ਕਰਕੇ ਇਹਨਾਂ ਦੇ ਉੱਤੇ ਕੋਈ ਐਕਸ਼ਨ ਲਿੱਤਾ ਜਾ ਰਿਹਾ ਹੈ। ਸੋ ਆਫ ਕੋਰਸ 1984 ਦੀ ਗੱਲ ਹੋ ਰਹੀ ਹੈ, ਜੈਨੋਸਾਈਡ, ਜੋ ਕਿ ਸਾਡੀ ਸਿੱਖ ਕੌਮ ਦੇ ਲਈ ਇੱਕ ਬਹੁਤ ਹੀ ਹਾਲੇ ਵੀ ਤੁਸੀਂ ਕਹਿ ਲਓ ਇੱਕ ਓਪਨ ਵੂੰਡ ਹੈਗੀ। ਇਸ ਚੀਜ਼ ਨੂੰ ਲੈ ਕੇ ਕੋਈ ਕਲੋਜ਼ਰ ਨਹੀਂ ਮਿਲਿਆ ਸਾਡੀ ਕਮਿਊਨਿਟੀ ਨੂੰ। ਸੋ ਆਫ ਕੋਰਸ ਇਟਸ ਇੰਪੋਰਟੈਂਟ ਟੂ ਡਿਸਕਸ ਜਦੋਂ ਵੀ ਕੋਈ ਇਲੈਕਟਿਡ ਅਫੀਸ਼ੀਅਲਸ ਜਾਂ ਕੋਈ ਹਾਈ ਰੈਂਕਿੰਗ ਮੈਂਬਰ ਕਿਸੇ ਵੀ ਇੰਟਰਨੈਸ਼ਨਲ ਸੰਸਥਾ ਦੇ ਇਸ ਚੀਜ਼ ਨੂੰ ਵੋਕ ਕਰਦੇ ਹੈ, ਆਪ ਦੀ ਪੋਜੀਸ਼ਨ ਆਫ ਪਾਵਰ ਨੂੰ ਲੈ ਕੇ ਇਸ ਚੀਜ਼ ਨੂੰ ਅੱਗੇ ਲੈ ਕੇ ਆਉਂਦੇ ਹੈ ਐਜ਼ ਅ ਮੈਟਰ ਆਫ ਪਬਲਿਕ ਐਂਡ ਅਫੀਸ਼ੀਅਲ ਰੈਕਰਡ। ਸਾਡੀ ਯੂਨਾਈਟਿਡ ਸਟੇਟਸ ਦੇ ਵਿੱਚ ਵਸਦੀ ਹੋਈ ਸਿੱਖ ਕਮਿਊਨਿਟੀ ਕਾਫੀ ਐਕਟਿਵ ਹੈਗੀ ਇਨ ਚੀਜ਼ਾਂ ਨੂੰ ਲੈ ਕੇ, ਅਤੇ ਇੰਟਰਨੈਸ਼ਨਲ ਲੈਵਲ 'ਤੇ ਜੋ ਵੋਇਸਿਸ, ਜੋ ਫੋਰਸਿਸ ਲਗਾਤਾਰ ਇਸ ਚੀਜ਼ 'ਤੇ ਕੰਮ ਕਰ ਰਹੇ ਆ। ਇਨ ਕੁਝ ਗਰੁੱਪਸ ਵਿੱਚੋਂ ਸਾਡੇ ਅੱਜ ਪੈਨਲ ਸਾਡੇ ਨਾਲ ਜੁੜਨਗੇ, ਬਟ ਉਸ ਤੋਂ ਪਹਿਲੇ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ ਵੀਡੀਓ ਸ਼ੇਅਰ ਕਰਨਾ ਚਾਹੁੰਦੀ ਹਾਂ। ਵਨਸ ਅਗੈਨ ਇਹਦੀ ਅਹਿਮੀਅਤ ਮੈਂ ਬਾਰ-ਬਾਰ ਤੁਹਾਡੇ ਲਈ ਦੁਹਰਾਵਾਂਗੀ, ਬਿਕਾਜ਼ ਵਨਸ ਅਗੈਨ ਦਿਸ ਇਜ਼ ਅ ਫਰਸਟ ਸਟੈਪ। ਇਹੋ ਜੇ ਸਾਨੂੰ ਹਜ਼ਾਰਾਂ ਫਰਸਟ ਸਟੈਪਸ ਚਾਹੀਦੇ ਹੋਣਗੇ ਬਿਫੋਰ ਸਮ ਐਕਸ਼ਨ ਇਜ਼ ਟੇਕਨ, ਬਟ ਦਿਸ ਇਜ਼ ਅ ਵੈਰੀ ਗੁੱਡ ਇੰਪੋਰਟੈਂਟ ਫਰਸਟ ਸਟੈਪ। ਕਾਂਗਰਸਮੈਨ ਫਰਮ ਪੈਨਸਿਲਵੇਨੀਆ ਬ੍ਰੈਂਡਨ ਬੋਇਲ, ਉਹਨਾਂ ਨੇ ਰੀਸੈਂਟਲੀ ਇੱਕ ਅਫੀਸ਼ੀਅਲ ਤੌਰ ਤੇ ਇਨ ਦਾ ਹਾਲ ਆਫ ਕਾਂਗਰਸ ਇਹ ਸਟੇਟਮੈਂਟ ਦਿੱਤੀ 1984 ਜੈਨੋਸਾਈਡ ਨੂੰ ਲੈ ਕੇ। ਤੁਸੀਂ ਇਹ ਸਟੇਟਮੈਂਟ ਸੁਣ ਸਕਦੇ ਹੋ। Madam Speaker, I rise to recognize the November 1984 anti-Sikh riots in India, also commonly referred to as the Sikh Massacre. Sikhism, which originated in Punjab, India, saw its followers first begin immigrating to our shores nearly 130 years ago. The Sikh community is one of the largest in the world, with roughly 30 million followers globally and more than 500,000 here in the United States. The massacre against the Sikhs began in the capital territory of Delhi and a number of other major Indian cities on November 1st, 1984, following the assassination of Indian Prime Minister Indira Gandhi. The first Sikh life was tragically taken early that morning. The violence, which lasted 3 days, resulted in thousands upon thousands of casualties among the Sikh community. In the aftermath of the massacre, it was reported that nearly 20,000 were forced to flee, leading to countless displaced people. Madam Speaker, remembering the Sikh massacre is a pivotal and historic step in the fight for justice and accountability for the families of all those victims. I thank you and yield back. Remembering the Sikh massacre is a pivotal step in the fight for justice. ਇਹ ਲਫ਼ਜ਼ ਵਰਤੇ ਗਏ recently, only a couple of weeks ago, in the US House of Congress by a US congressman from Pennsylvania. ਇੱਕ ਵਾਰੀ ਫਿਰ ਇਹੋ ਜਿਹੀ ਜਦੋਂ ਕੋਈ ਵੱਡੀ ਚੀਜ਼ ਹੁੰਦੀ ਹੈ, ਇਹ
ਅਕੇਲੇ ਇੱਕ ਆਈਸੋਲੇਟਡ ਬਬਲ ਦੇ ਵਿੱਚ ਤਾਂ ਹੁੰਦੀ ਨਹੀਂ ਹੈ, ਇਹਦੇ ਪਿੱਛੇ ਕਿੰਨੇ ਲੋਕਾਂ ਦਾ ਹਾਰਡ ਵਰਕ, ਕਿੰਨੀ ਬਿਹਾਈਂਡ ਦ ਸੀਨਸ ਐਫਰਟਸ ਲੱਗੀਆਂ ਹੁੰਦੀ ਤਾਂ ਕਿ ਇਹ ਇੱਕ ਬਿਆਨ, ਇਹੋ ਜਿਹੀ ਸਟੇਟਮੈਂਟ ਇੰਨੇ ਵੱਡੇ ਲੈਵਲ ਤੇ ਕੀਤੀ ਜਾਏ। ਸੋ ਆਫ ਕੋਰਸ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੋ ਬਿਹਾਈਂਡ ਦ ਸੀਨਸ ਕੁਝ ਇੰਡੀਵਿਜੂਅਲਸ ਇਸ ਬਹੁਤ ਹੀ ਇੰਪੋਰਟੈਂਟ ਕੰਮ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹੋਏ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਮਾਈ ਗੈਸਟਸ ਫॉर ਟੁਨਾਈਟ। ਸਭ ਤੋਂ ਪਹਿਲੇ ਤਾਂ ਮੈਂ ਸਵਾਗਤ ਕਰਦੀ ਹਾਂ ਤੁਹਾਨੂੰ ਦੋਨਾਂ ਨੂੰ। ਵੈਲਕਮ ਟੂ ਦ ਪ੍ਰੋਗਰਾਮ। ਸਤਿ ਸ੍ਰੀ ਅਕਾਲ। Sat Sri Akal ji. Joining us from our local East Coast neighborhood, Harjinder Singh ji. Harjinder Singh ji, ਤੁਹਾਨੂੰ ਇੱਥੇ ਕੌਣ ਨਹੀਂ ਜਾਣਦਾ, ਮੈਂਬਰ ਆਫ ਦ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ। ਖਾਸ ਕਰ ਜਿੱਥੇ ਕਮਿਊਨੀਕੇਸ਼ਨਸ ਦੀ ਗੱਲ ਆਉਂਦੀ ਹੈ, ਤੁਸੀਂ ਲਗਾਤਾਰ ਇਸ ਸੰਸਥਾ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਤੇ ਕੰਮ ਕਰ ਰਹੇ ਹੋ। ਹਰਜਿੰਦਰ ਸਿੰਘ ਜੀ, hello. There we go. Good to have you back, sir. Harjinder Singh ji, I think I just want to get a quick audio test from you. Do we have audio on your end? Can you hear me? ਹਾਂਜੀ ਹਾਂਜੀ, good to have you ਹਰਜਿੰਦਰ ਸਿੰਘ ਜੀ। ਐਂਡ ਇੱਕ ਬਹੁਤ ਹੀ ਮੈਨੂੰ ਮਾਣ ਮਹਿਸੂਸ ਹੋ ਰਿਹਾ, ਇੱਕ ਬਹੁਤ ਹੀ ਇੰਪੋਰਟੈਂਟ ਫਿਗਰ ਜੋ ਕਿ ਨਾ ਕਿ ਸਿਰਫ ਸਿੱਖ ਕਮਿਊਨਿਟੀ ਦੇ ਹੱਕਾਂ ਲਈ ਲੜ ਰਹੀ ਹੈ ਬਟ ਆਲ ਮਾਈਨੋਰਿਟੀਜ਼। ਜਦੋਂ ਮਾਈਨੋਰਿਟੀਜ਼ ਦੀ ਆਵਾਜ਼ ਦੀ ਗੱਲ ਆਉਂਦੀ ਇੱਕ ਇੰਟਰਨੈਸ਼ਨਲ ਲੈਵਲ ਤੇ ਤੁਸੀਂ ਇਸ ਕੰਮ ਦੇ ਵਿੱਚ ਲੱਗੇ ਹੋਏ ਡਾਕਟਰ ਇਕਤਿਕਾਰ ਚੀਮਾ ਜੀ, originally from the UK, ਤੁਸੀਂ ਸਾਨੂੰ ਹੁਣ ਯੂਨਾਈਟਿਡ ਸਟੇਟਸ ਤੋਂ ਜੁਆਇਨ ਕਰ ਰਹੇ ਹੋ। So good to have you, Dr. Chima. For those that don't know, you're a member of the UN, United Nations Global Steering Committee, as well as the director at the Institute for Leadership and Community Development. And of course, jo tuadi literary background rahi hai, pave your studies at Oxford University or your time at various levels of government, advising government officials in the UK as well as the US on these matters. I think the most significant thing is jo tuada kuch recent kam raha hai. Earlier this year in March, you were recognized for aiding the inclusion of Guru Granth Sahib ਦੇ ਵਿੱਚੋਂ ਕੁਝ ਤੁਸੀਂ ਕਹਿ ਲਓ ਬਾਣੀ ਨੂੰ ਲੈ ਕੇ ਇਨਕਲੂਡ ਕੀਤਾ ਗਿਆ ਸੀ ਜਿੱਥੇ women equality ਦੀ ਗੱਲ ਆਉਂਦੀ ਹੈ at the United Nations level. So thank you for that work and thank you for joining us in this program tonight. Harjinder Singh ji, I'll start with you because ਇਹ ਜੋ Brendan Boyle ਦੀ statement ਅਸੀਂ ਹੁਣੇ ਸੁਣੀ ਹੈ, this is a very big deal, but ਇਹ ਜੋ ਬਿਆਨ ਹੈਗਾ ਇਹ ਅਚਾਨਕ ਨਹੀਂ ਹੋਇਆ ਐਂਡ ਇਹਦੀ ਜੋ ਲੈਂਗੁਏਜ ਹੈਗੀ ਉਹ ਬਹੁਤ ਹੀ ਸਪੈਸੀਫਿਕ ਤਰ੍ਹਾਂ ਕ੍ਰਾਫਟ ਕੀਤੀ ਗਈ। ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਰਿਹਾ ਹੈ, ਪੂਰੀ ਸੰਸਥਾ ਦਾ ਰੋਲ ਰਿਹਾ ਹੈ, ਖਾਸ ਕਰਕੇ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ। Harjinder Singh ji, what did it take to make that happen? Aashmeeta, as you know, this happened 37 years back and took us that long. In that time, the US Congress which is चीज दी ਜਿਹੜੀ ਪਹਿਲੀ ਵਾਰੀ ਫਲੋਰ ਤੋਂ ਸਟੇਟਮੈਂਟ ਕਰਵਾ ਸਕੇ ਹਾਂ। So it's very difficult. It's a step-by-step process. In 2018, in Pennsylvania General Assembly, ਅਸੀਂ ਪਹਿਲੀ ਵਾਰੀ resolution ਜਿਹੜਾ ਸੀ ਉਹ ਪੇਸ਼ ਕੀਤਾ ਗਿਆ ਸੀ ਜਿਹੜਾ ਕਿ ਯੂਨਾਨੀਮਸਲੀ ਪਾਸ ਵੀ ਹੋਇਆ। ਉਹਦਾ ਨਾਂ ਸੀ The Anti-Sikh Violence in 1984 was a Sikh Genocide. That was the first time genocide ਦਾ ਨਾਂ ਜਿਹੜਾ ਹੈ ਅਮਰੀਕਾ ਦੀ ਧਰਤੀ ਤੇ ਅਮਰੀਕਾ ਦੀ ਇੱਕ ਸਟੇਟ ਅਸੈਂਬਲੀ 'ਚ ਹੋਇਆ ਸੀ। ਤੇ ਬ੍ਰੈਂਡਨ ਬੋਇਲ ਜਿਹੜੇ ਨੇ, he's from Pennsylvania. Actually, he's really next door to us in Philadelphia. And we have been talking to Brendan Boyle for several years, American Sikh Caucus Committee, Sikh Coordination Committee, and all the Sikh leaders, okay, Dr. Prithpal Singh, he has a prominent role in this. So Jagraj Singh Garewal, Dr. Chima has been sponsoring us on the United Nations side. So AJDs, this is something which happened to Sikhs is very, very unique and very, very traumatic. ਤੁਹਾਨੂੰ ਪਤਾ ਹੈ ਇੰਡੀਆ ਦੇ ਵਿੱਚ ਜਦੋਂ ਸਿੱਖਾਂ ਦੀ ਇਸ਼ੂ ਆਉਂਦੀ ਹੈ, all the Indian political parties, irrespective of whatever their political ideologies are, they come against Sikhs as a united front. ਤੁਹਾਨੂੰ ਮੈਂ example ਦਿੰਦਾ, 1948 ਦੇ ਵਿੱਚ Mahatma Gandhi was assassinated
by a Hindu extremist, Nathuram Godse. Not a single Hindu was killed in retaliation. Then I give you another example. Rajiv Gandhi, who was the son of Indira Gandhi, who became prime minister, and he was also a big factor in the 1984 Sikh genocide, क्योंकि in a state-sponsored machinery सारी available की थी for 3 days, so openly killed Sikhs. And when he made a statement, when a big tree falls, the earth shakes. So anyway, coming back to 1991, Rajiv Gandhi was assassinated by a Tamil woman who used herself as a human bomb. Not a single Tamil was killed in retaliation. So when it comes to Sikhs, they always come back on us. Indira Gandhi's intention in 1984 was not to stated exactly PSC ਉੱਥੋਂ ਕੋਈ terrorist ਕੱਢਣੇ ਨੇ. She wanted to decimate Sikhs. ਉਹਨੇ ਉਹ ਦਿਨ ਚੁਣਿਆ ਸੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ, ਜਿਹੜਾ ਕਿ who is the founder of Amritsar city, who built the Golden Temple, ਜਦੋਂ ਕਿ tens of thousands of Sikhs were assembled there, so that she wanted to punish the Sikhs. And she attacked the Golden Temple. So this killing was done in the retaliation of that attack. हरजिंदर सिंह जी जो ये मतलब कुछ कोर फैक्ट्स हैगे इस जेनोसाइड दे साडी कम्युनिटी काफ़ी वाकिफ हैगी उन्हां दे नाल, but to get these words uttered in the halls of Congress, right? एक official तौर ते Brendan Boyle congressman दा ये बयान देना, मैं चाहांगी ओदी अहमियत तुसी सानू थोड़ी जी दसो. This is now official record. The records of Congress will always have जो बयान Brendan Boyle ने दिता ओ शब्द हमेशा एक permanent तौर ते कांग्रेस दे records दे विच रहणगे. एदी अहमियत दसो. This is very, very important, okay? And actually, I see this as a first step. Saadi ਜਿਹੜੀ ultimate aim hai to get Sikh genocide accepted and approved by US Congress. It took Armenians 100 years. Armenians ਦਾ ਜਿਹੜਾ genocide ਹੋਇਆ ਸੀ, Turkish ਨੇ ਕੀਤਾ ਸੀ, 100 years to get that accepted in US Congress as a genocide. So it's going to be a long effort. Like Connecticut state has done it, Pennsylvania the bar. California, the General Assembly ne bhi kita, Sikh Massacre nu recognize. Dozens of cities in America has done it. This was a genocide. So I think when a lot of states push this, and ultimately our ultimate aim is to get that to the US Congress and approved it as a genocide. Now the language and whatever, I think we just try to say the facts. Indian government, the propaganda, they keep on saying it's anti-Sikh riots. Riots in the end when two groups fight. This was nothing like that. This was a singular attack by mobs which were sponsored by state and this local police, and they were Sikh homes are identified. ਉਹਨਾਂ ਦੇ ਮਾਰਕ ਲਾ ਕੇ ਉੱਥੇ ਜਾ ਕੇ ਉਹਨਾਂ ਨੂੰ they were provided all the kerosene, petrol, whatever to burn. Sikh women were raped, Sikh men were killed. ਇਹ ਸਾਰਾ ਜਿਹੜਾ plan ਜਿਹੜਾ ਸੀ, these are all the signs of the genocide. Dr. Chima will probably knows better, okay, what's the genocide definition in the United Nations. So this qualifies all the elements of that. जी, this is a perfect next. मैं थे ये मौका लेना चाहूँगी हरजिंदर सिंह जी, you've given me the perfect transition because इस चीज़ नू लेके हले भी एक official तौर ते एक strategic तौर ते आगे बढ़ना पैंदा है. So even Brendan Boyle's statement used the word massacre. It didn't use riot. उन्होंने riot नहीं use किया, anti-Sikh riots नहीं किया 84 नू, उन्होंने massacre किया. Dr. Chima, I'd love to hear from you. ਤੁਸੀਂ ਇੰਟਰਨੈਸ਼ਨਲ ਲੈਵਲ ਤੇ ਕੰਮ ਕਰਦੇ ਹੋ, ਖਾਸ ਕਰਕੇ ਜਿੱਥੇ ਯੂਨਾਈਟਿਡ ਨੇਸ਼ਨਸ ਦੇ ਵੱਖ-ਵੱਖ ਇਨ ਚੀਜ਼ਾਂ ਦੇ ਸੰਬੰਧਿਤ ਕਮੇਟੀਜ਼ ਦੀ ਗੱਲ ਆਉਂਦੀ ਹੈ. You know, in an official capacity, what would you say is the definition of genocide? And ਜੋ 1984 ਦੇ ਵਿੱਚ ਹੋਇਆ ਕਿ ਉਹ ਉਸ definition ਦੇ ਵਿੱਚ fit ਆਉਂਦੀ ਹੈ? Aashmeeta, thank you very much. ਜਿਹੜਾ Sikh genocide ਆ, it qualifies by all terms and definitions defined by the UN Convention on Genocide in 1948.
So if we look at the Article 2 of the UN Convention on Prevention and Punishment of Genocide, which was ratified by various UN member states in 1948, I want to clarify, Government of India even today has not completely ratified the Genocide Convention, and it has submitted reservations in the UN structure. So Government of India has not fully endorsed the Covenant on Genocide even today. So how it defines the genocide? So what it states that genocide is any of the following acts with an intent to destroy in whole or in part a national, ethnical, racial or religious group, killing the members of that group or giving them some bodily harm. Now, when you look at the Sikh genocide, it was obviously, there was an intent to destroy, not only in part, but I think overall, on the whole, the Sikh community, the Sikh nation. And it wasn't confined to Delhi only. We need to change our narrative. First thing I want to clarify to you is Sikh genocide is not concised to 1984 November only. Sikh genocide ਜਿਹੜੀ ਆ ਨਵੰਬਰ 84 ਦੇ ਵਿੱਚ ਸ਼ੁਰੂ ਨਹੀਂ ਹੋਈ, ਉਸ ਤੋਂ ਪਹਿਲਾਂ ਇੱਕ ਪ੍ਰੋਸੈਸ ਚੱਲਿਆ ਔਰ ਫਿਰ ਇਹ ਇੱਕ ਇਟ ਸਟੇਡ ਫॉर ਅ ਹੋਲ ਡੈਕੇਡ 95-96 ਤੱਕ ਚੱਲੀ ਆ, ਜਿਹਨੂੰ ਸਾਡਾ ਨੈਰੇਟਿਵ ਇਹ ਹੈ ਨਾ ਵੀ ਇਟ ਇਜ਼ ਫॉर 3 days, ਔਰ ਦੂਸਰਾ ਇਹ ਕਿ ਇਟ ਵਾਸ ਅ ਰਿਜ਼ਲਟ ਆਫ ਇੰਦਰਾ ਗਾਂਧੀਜ਼ ਕਿਲਿੰਗ ਜਿਹਨੇ ਸਿੱਖ ਜੈਨੋਸਾਈਡ ਕ੍ਰੀਏਟ ਕੀਤੀ. ਵੀ ਨੀਡ ਟੂ ਚੇਂਜ ਦਿਸ ਨੈਰੇਟਿਵ. When you look at the UN structure, how we define genocide or how academically genocide is defined, so it has 8 phases. First phase is classification, then symbolization, then dehumanization, then organization, polarization, preparation, extermination, and then the 8th stage is denial. So when you look at all these 8 stages of genocide, as the world would understand it, every stage was applied to Sikhs. Starting from 1947, when you talk about the classification, they were classified as a tribe of criminals. When you talk about the symbolization, their language was their symbol, and they were denied in the Punjabi Suba. Then they were dehumanized, and it was properly organized. If you look at the book of General Sinha, you would find the Deputy Chief of Army Staff was asked by Indira Gandhi much earlier to prepare the plan of attack on Darbar Sahib. The same strategy of pleasing the majority voters and also attacking the Sikh community and their heart to teach them a so-called lesson. So we need to change these narratives. This is how UN defines it. First, it wasn't writing at all, as Harjinder very nicely and rightly mentioned. Writing is when 2 communities with the same intent, with the same force, and with the same patronization of the state fight with each other and create some problem for each other. That is what you call rights. But this wasn't writing. It was clearly genocide. And by all means, it was genocide for the whole decade. Don't just, we overly simplify by just curtailing it for 3 days. So, Dr. Cheema, of course, this begs the question then, कि अगर एहो जे सारे characteristics साफ present हैगे इस genocide दे विच, इस हादसे दे विच, why has the classification been so difficult to get across the board? इत्थे एक छोटी जी ब्रेक ਲਈ रुकदे हैं, इस question ते तुहाडे सारिਆਂ ਦੇ ਵਿਚਾਰ ਲਵਾਂਗੇ. Viewers ਸਾਡੇ ਨਾਲ ਜੁੜੇ ਰਹੋ, conversation ਜਾਰੀ ਰਹੇਗੀ ब्रेक ਤੋਂ ਉਸ ਪਾਰ. ब्रेक तो बाद सारिਆਂ ਨੂੰ स्वागत करते हैं. ਤੁਸੀਂ ਵੇਖ ਰਹੇ ਹੋ प्रोग्राम ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ 1984 ਦੇ ਇਤਿਹਾਸ ਦੀ ਤੇ ਕਿਉਂ ਰੈਕਗਨੀਸ਼ਨ ਇਸ ਜੈਨੋਸਾਈਡ ਦੀ ਇੱਕ ਇੰਟਰਨੈਸ਼ਨਲ ਇੱਕ ਨੈਸ਼ਨਲ ਲੈਵਲ ਤੇ ਹਾਲੇ ਤੱਕ ਨਹੀਂ ਮਿਲ ਰਹੀ. ਇਸ क्वेश्चन का जवाब देने ਲਈ ਸਾਨੂੰ join ਕਰ ਰਹੇ ਹੈ from the New Jersey side of the country, from New Jersey, excuse me, from the East Coast side of the country, Harjinder Singh ji, and of course joining us from California today, Dr. Iqtigar Cheema. Dr. Cheema, you're normally based in the UK and ਤੁਸੀਂ ਉੱਥੇ United Nations ਦੇ ਵਿੱਚ ਕਾਫੀ ਐਕਟਿਵ ਤਰੀਕੇ ਨਾਲ ਮਾਈਨੋਰਿਟੀ ਤੇ ਹਿਊਮਨ ਰਾਈਟਸ ਦੇ ਵਿੱਚ ਕੰਮ ਕਰਦੇ ਹੋ. ਹਰਜਿੰਦਰ ਸਿੰਘ ਜੀ, ਬ੍ਰੇਕ ਤੋਂ ਪਹਿਲੇ ਤੁਸੀਂ ਸਾਨੂੰ ਦੱਸ ਰਹੇ ਸੀ ਕਿਸ ਤਰ੍ਹਾਂ ਜੋ ਰੀਸੈਂਟ ਸਟੇਟਮੈਂਟ ਕਾਂਗਰਸਮੈਨ Brendan Boyle from Pennsylvania ਵੱਲੋਂ ਸੁਣਨ ਨੂੰ ਮਿਲੀ 1984 ਨੂੰ ਲੈ ਕੇ ਇੱਕ ਅਫੀਸ਼ੀਅਲ ਤੌਰ ਤੇ ਉਹਨਾਂ ਨੇ ਇਸ ਚੀਜ਼ ਨੂੰ ਰੈਕਗਨਾਈਜ਼ ਕੀਤਾ ਤੇ ਇਹ ਵੀ ਕਿਹਾ ਕਿ ਹਾਲੇ ਤੱਕ ਜਸਟਿਸ ਪੈਂਡਿੰਗ ਹੈਗੀ. the fight for justice goes on. इन चीज़ों के बावजूद एक हाई लैवल ते 1984 ਨੂੰ ਲੈ ਕੇ ਜੈਨੋਸਾਈਡ ਦਾ ਜੋ ਲਫ਼ਜ਼ ਹੈਗਾ, ਜੋ ਰੈਕਗਨੀਸ਼ਨ ਹੈਗੀ, ਉਹ ਹਲੇ ਵੀ ਇਲੂਸਿਵ ਹੈ, ਹਲੇ ਵੀ ਨਹੀਂ ਅਪਰੋਪਰੀਏਟਲੀ ਤੇ ਆਫੀਸ਼ੀਅਲੀ ਦਿੱਤੀ ਗਈ.
Dr. Chima, I'd like to start with you again because break to pehle tusi ਇਹਦੇ ਬਾਰੇ ਸਾਨੂੰ ਦੱਸ ਰਹੇ ਸੀ. You know, it seems ਕਿ ਸਾਰੇ characteristics, ਸਾਰੇ requirements meet ਹੋ ਰਹੀਆਂ ਜੋ ਵੀ 1984 ਦੇ ਵਿੱਚ ਸ਼ੁਰੂ ਹੋ ਕੇ ਕਿੰਨੇ ਸਾਲਾਂ ਬਾਅਦ ਚੀਜ਼ਾਂ ਹੋਈਆਂ, ਬਟ ਫਿਰ ਵੀ ਜਿੱਥੇ ਜੈਨੋਸਾਈਡ ਦੀ ਗੱਲ ਆਉਂਦੀ, ਜੋ ਇਹ ਲਫ਼ਜ਼ ਹੈਗਾ ਉਹਨੂੰ ਅਫੀਸ਼ੀਅਲ ਤੌਰ ਤੇ ਨਹੀਂ ਯੂਜ਼ ਕੀਤਾ ਗਿਆ. Why do you think that is, ਖਾਸ ਕਰ ਜਿੱਥੇ ਯੂਨਾਈਟਿਡ ਨੇਸ਼ਨਸ ਦੀ ਗੱਲ ਆਉਂਦੀ ਹੈ? ਦੇਖੋ, ਜਿਹੜੀ ਯੂਨਾਈਟਿਡ ਨੇਸ਼ਨਸ ਦੀ ਗੱਲ ਆ, ਜਿਹੜਾ ਯੂਨਾਈਟਿਡ ਨੇਸ਼ਨ ਦਾ ਸਟਰਕਚਰ ਆ ਉਹਨੂੰ ਸਮਝਣ ਦੀ ਲੋੜ ਹੈ. ਯੂਨਾਈਟਿਡ ਨੇਸ਼ਨਸ ਇੱਕ ਤੇ ਹੈ ਕਿ ਇਟ ਡਜ਼ਨਟ ਰਿਪਰੈਜ਼ੈਂਟ ਪੀਪਲ. ਯੂਨਾਈਟਿਡ ਨੇਸ਼ਨਸ ਲੋਕਾਂ ਦੀ ਆਗੂ ਨਹੀਂ ਹੈਗੀ. ਯੂਨਾਈਟਿਡ ਨੇਸ਼ਨਸ ਇਜ਼ ਦਾ ਰਿਪਰੈਜ਼ੈਂਟੇਟਿਵ ਆਫ ਇਟਸ ਮੈਂਬਰ ਸਟੇਟਸ, ਕਿਉਂਕਿ ਸਿੱਖ ਜਿਹੜੇ ਆ ਦੇ ਆਰ ਅ ਨੇਸ਼ਨ ਵਿਦਆਊਟ ਸਟੇਟ. So in international structures, anything related to people who are nations without state is very difficult. Because UN acts only on the calls of its member states. Member states introduce, देखो जड़ा ISIS ने जो genocide किया इराक च Christians और Yazidis दा, the UN member states they become active and they get it recognized. Likewise, जो Hun massacre recent होए आ, रोहिंग्या ਨਾਲ ਇੰਨਾ ਕੁਝ ਹੋਇਆ, ਬਟ ਨੋ ਮੈਂਬਰ ਸਟੇਟ ਇਨੀਸ਼ੀਏਟਿਡ ਦੈਟ. ਉਹਨਾਂ ਦੀ ਵੀ ਜੈਨੋਸਾਈਡ ਉਸ ਨਾਲ ਰੈਕਗਨਾਈਜ਼ ਨਹੀਂ ਹੋ ਸਕੀ. ਸੋ ਦ ਨੇਸ਼ਨਸ ਵਿਚ ਡੋਂਟ ਹੈਵ ਅ ਸਟੇਟ ਹੈਵ ਵੈਰੀ ਲੈਸ ਸੇ ਇਨ ਦ UN ਸਿਸਟਮ. ਪਰ ਸਾਨੂੰ ਇਹ ਤੋਂ ਨਿਰਾਸ਼ ਹੋਣ ਦੀ ਲੋੜ ਨਹੀਂ. ਵੀ ਨੀਡ ਟੂ ਸਟਰੈਂਥਨ ਆਰ ਨੈਰੇਟਿਵ ਟੂ ਟੇਕ ਇਟ ਟੂ UN. ਉਹਦੇ ਵਿੱਚ ਖਾਸ ਤੌਰ ਤੇ ਮੈਂ ਅਮਰੀਕਨ ਸਿੱਖ ਕਾਕਸ ਕਮੇਟੀ ਨੂੰ ਤੇ ਈਸਟ ਕੋਸਟ ਕਮੇਟੀ ਨੂੰ ਵਧਾਈ ਦੇਣਾ ਕਿ ਇਹਨਾਂ ਨੇ ਅਸੀਂ ਵੀ ਜੋ ਯੋਗਦਾਨ ਪਾ ਸਕੇ ਪਾਏ. ਅਸੀਂ US ਕਾਂਗਰਸ 'ਚ ਇੱਥੇ 2 hearings ਕਰਾਈਆਂ on the Sikh genocide in 2015 and 2017, ਜਿਹਦੇ 'ਚ ਅਸਾਂ UN ਦੇ ਅੰਡਰ ਸੈਕਟਰੀ ਜਨਰਲ who is second in, ਹੁਣ ਉਹ ਰਿਟਾਇਰ ਹੋ ਗਏ, who was the under secretary general of the UN, as well as secretary general special representative for prevention of genocide was invited, and we put our case to him. You would be surprised, Aashmeeta, ਸਾਡੇ ਹਰਜਿੰਦਰ ਸਿੰਘ ਜੀ ਵੀ ਸੀ, ਹੋਰ ਮਿੱਤਰ ਵੀ ਸੀ. ਅਸੀਂ ਬਹੁਤ ਸਾਰਾ ਜੈਨੋਸਾਈਡ ਤੇ ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਬਹੁਤ ਵਧੀਆ ਕੰਮ ਕੀਤਾ, ਪਰ ਬਹੁਤ ਸਾਰਾ ਜਿਹੜਾ ਸਿੱਖ ਐਕਟਿਵਿਜ਼ਮ ਹੈ ਟੂ ਗੈਟ ਇਟ ਰੈਕਗਨਾਈਜ਼ਡ ਦੈਟ ਸਟੇਡ ਵਿਦਨ ਦ ਕਮਿਊਨਿਟੀ. UN ਅੰਡਰ ਸੈਕਟਰੀ ਜਨਰਲ ਡੈਮੋਡੀਐਂਗ ਨੇ ਕਿਹਾ ਹੀ ਨੈਵਰ ਨਿਊ ਐਨੀਥਿੰਗ ਅਬਾਊਟ ਦ ਸਿੱਖ ਜੈਨੋਸਾਈਡ. ਅਨਫੋਰਚੂਨੇਟਲੀ ਦਿਸ ਉਹ ਬੰਦਾ ਜਿਹੜਾ ਹੇਗ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਟ੍ਰਿਬਿਊਨਲ ਹੈ ਜਿਹੜੇ ਜੈਨੋਸਾਈਡ ਦੋਸ਼ੀਆਂ ਨੂੰ ਸਜ਼ਾ ਦਿੰਦਾ, ਉਹਦਾ ਰਜਿਸਟਰਾਰ ਰਿਹਾ. ਹੀ ਵਰਕ ਫॉर UN ਫॉर 35 years, ਬਟ ਹੀ ਡਿਡਨਟ ਨਿਊ ਅਬਾਊਟ ਸਿੱਖ ਜੈਨੋਸਾਈਡ. ਪਰ ਉਹਨਾਂ ਨੂੰ ਬੁਲਾ ਕੇ ਇਹ ਨੈਰੇਟਿਵ ਉਹਨਾਂ ਤੱਕ ਪਹੁੰਚਾ ਕੇ ਦੈਨ ਉਹਨਾਂ ਨੇ ਜਿਹੜੀ ਉਹਨਾਂ ਦੀ ਇੱਕ ਐਨੂਅਲ ਰਿਪੋਰਟ ਹੁੰਦੀ ਹੈ ਜਿਹੜੀ ਉਹ UN ਸਿਕਿਉਰਿਟੀ ਕਾਉਂਸਲ ਦੇ ਸਾਹਮਣੇ ਜਿਹੜਾ UN ਅੰਡਰ ਸੈਕਟਰੀ ਜਨਰਲ ਆਪਣੀ ਇੱਕ ਰਿਪੋਰਟ ਕਰਦਾ ਔਨ ਦ ਇਸ਼ੂਜ਼ ਆਫ ਜੈਨੋਸਾਈਡ. ਹੀ ਡਿਡ ਮੈਂਸ਼ਨ ਵੀ ਜੋ ਕੁਝ ਸਿੱਖਾਂ ਨਾਲ ਹੋਇਆ ਸੀ ਪਿਛਲੇ ਸਮੇਂ, ਦੈਟ ਵਾਸ ਜੈਨੋਸਾਈਡ ਐਂਡ ਇਟ ਸ਼ੁਡਨਟ ਬੀ ਰਿਪੀਟਡ ਵਿਦ ਅਦਰ ਨੇਸ਼ਨਸ, ਵਿਚ ਵਾਸ ਅ ਰੈਕਗਨੀਸ਼ਨ ਇਟਸੈਲਫ. ਬਟ ਨੈਵਰਦਲੈਸ ਜਿਹੜਾ ਇੰਟਰਨੈਸ਼ਨਲ ਮੈਕੈਨਿਜ਼ਮ ਹੈ ਵਿਚ ਰੈਕਗਨਾਈਜ਼ the genocide, it's a very complex procedure. You need to get it through the UN Security Council, you need to get it through the General Assembly, and for anyone to introduce that it has to be a member state. So and obviously ਜਿਹੜੀ ਇਸ ਵਕਤ US ਦੇ ਵਿੱਚ wider recognition ਹੋ ਰਹੀ ਆ, ਸਿਟੀਜ਼ 'ਚ ਰੈਜ਼ੋਲੂਸ਼ਨਸ ਆ ਰਹੀਆਂ, ਅਮਰੀਕਾ ਦੇ ਸਟੇਟਸ 'ਚ ਆ ਰਹੀਆਂ ਸਾਡੀ ਇਹਨਾਂ ਸੰਸਥਾਵਾਂ ਦੀ ਵਜ੍ਹਾ ਤੋਂ, ਔਰ ਜਿਹੜੇ ਅੱਜ ਰਿਪਰੈਜ਼ੈਂਟੇਟਿਵ ਬੋਲ ਰਹੇ ਆ. ਮੈਂ ਇੱਕ ਹੋਰ ਤੁਹਾਡੇ ਥੋੜਾ ਜਿਹਾ ਰੈਕਡ ਵਾਸਤੇ ਇਜ਼ਾਫਾ ਕਰਦਾ ਜਾਵਾਂ. ਜਿਹੜੀ ਸਟੇਟਮੈਂਟ ਤੁਸੀਂ ਬ੍ਰੈਂਡਨ ਬੋਇਲ ਦੀ ਪਲੇ ਕੀਤੀ ਹੈ, ਇਸ ਤੋਂ ਵੱਖ ਜਿਹੜੀ ਰੀਸੈਂਟਲੀ ਇੱਕ ਵੈਬੀਨਾਰ ਕਰਾਇਆ ਅਮਰੀਕਨ ਸਿੱਖ ਕਾਕਸ ਕਮੇਟੀ ਨੇ, ਉਹਦੇ ਵਿੱਚ ਜਿਹੜੇ ਕਾਕਸ ਦੇ ਕੋ-ਚੇਅਰ ਸੀ ਕਾਂਗਰਸਮੈਨ ਜੌਨ ਗੈਰਾਮੰਡੀ, who is a very experienced congressman from Democrat side, ਤੇ ਦੂਸਰੇ ਪਾਸੇ ਡੇਵਿਡ ਵੈਲਾਡੇਓ, he is also co-chair from Republican. They clearly obviously mentioned this as genocide. ਬਲਕਿ ਕਾਂਗਰਸਮੈਨ ਜੌਨ ਗੈਰਾਮੰਡੀ ਨੇ ਇਸ ਚੀਜ਼ ਤੇ ਸਟ੍ਰੈਸ ਕੀਤਾ ਕਿ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਕਾਂਗਰੈਸ਼ਨਲ ਰਿਕਾਰਡ ਦਾ ਹਿੱਸਾ ਬਣਨਾ ਚਾਹੀਦਾ. ਸੋ ਮੈਨੂੰ ਆਸ ਹੈ ਕਿ ਜਿਹੜੇ ਖਾਸ ਤੌਰ ਤੇ ਅਮਰੀਕਾ ਔਰ ਕੈਨੇਡਾ 'ਚ ਸਿੱਖ ਬੈਠੇ ਆ, they will lobby more about it. ਅਸੀਂ ਆਪਣਾ ਨੈਰੇਟਿਵ ਚੰਗਾ ਕਰਾਂਗੇ, and one day will come when US or Canada would move this in the UN structure, because again UN represent member states, not the people. So ਜਦੋਂ ਇਹ ਸਟਰਕਚਰ ਮੂਵ ਕਰਕੇ then it would be recognized by the international system. ਪਰ ਜਿੰਨੀ ਅਵੇਅਰਨੈਸ ਅਸਾਂ ਡਾਇਸਪੋਰਾ ਕਮਿਊਨਿਟੀਜ਼ ਨੇ ਇੱਥੇ ਸਟਰਗਲ ਕਰਕੇ ਕ੍ਰੀਏਟ ਕੀਤੀ ਹੈ amongst the local communities, that is a great achievement in its own. ਥੋੜਾ ਜਿਹਾ ਸਾਨੂੰ ਆਪਣਾ ਕੰਮ ਦਾ ਢੰਗ ਥੋੜਾ ਜਿਹਾ ਡਾਈਵਰਸੀਫਾਈ ਕਰਨ ਦੀ ਲੋੜ ਹੈ. Other people have faced genocide. ਦੇਖੋ ਯਹੂਦੀਆਂ ਦੀ ਜੈਨੋਸਾਈਡ ਹੋਈ ਹੈ, but they opted a motive never again. We need to come out of victim mentality, and we need to hold the perpetrators of violence
and atrocity crime to accountability. ਉਹਦੇ ਵਾਸਤੇ ਸਾਨੂੰ ਜਿਹੜੀਆਂ The Jewish example is a really good one because ਯਹੂਦੀਆਂ ਦੇ ਨਾਲ ਜਦੋਂ World War II ਦੇ ਵਿੱਚ Holocaust ਹੋਇਆ, the aftermath of that and ਜਿਸ mentality ਦੀ ਤੁਸੀਂ ਗੱਲ ਕਰ ਰਹੇ ਹੋ, never again, one of the big wins for them in the aftermath was their own nation state, Israel. ਉਹਨਾਂ ਨੂੰ ਦਿੱਤਾ ਗਿਆ, and this was a collective decision by world bodies, right? So definitely that is a path that can be followed or should be looked at, studied ਸਾਡੀ community ਵੱਲੋਂ. Singh ji, jo Dr. Cheema keh rahe hai ki there is a lot of good work that has been done. Before I kind of ask you ki kis tarah si is cheez nu ho replicate kar sakde jo sade viewers sun rahe hai ਵੱਖ-ਵੱਖ ਸਟੇਟਾਂ ਦੇ ਵਿੱਚ, ਕੈਨੇਡਾ ਦੇ ਵਿੱਚ, ਜੋ ਸ਼ਾਇਦ ਸੋਚੇ ਕਿ ਮੈਂ ਆਪਣੀ ਕਮਿਊਨਿਟੀ ਦੇ ਵਿੱਚ ਕਿਸ ਤਰ੍ਹਾਂ ਐਕਟਿਵ ਹੋ ਸਕਦਾ ਇਸ ਚੀਜ਼ ਨੂੰ ਲੈ ਕੇ. Tell us a little bit first about you know ਕਿ ਇਹ ਜੋ ਸਿੱਖ ਕਾਕਸ ਹੈਗਾ ਤੇ ਸਿੱਖ ਕੋਆਰਡੀਨੇਸ਼ਨ ਕਮੇਟੀ ਹੈ, you know ਅਗਰ ਤੁਸੀਂ ਸਾਨੂੰ ਇੱਕ ਲਿਸਟ ਕੁਇਕਲੀ ਦੇਣੀ ਹੋਏ of the recent accomplishments ਜਿੱਥੇ recognition ਦੀ ਗੱਲ ਆਉਂਦੀ ਤੇ community ਦੇ ਜੋ ਵੱਖ-ਵੱਖ ਮਸਲੇ ਹਨ, ਭਾਵੇਂ ਉਹ 84 ਹੋਏ, ਭਾਵੇਂ ਉਹ ਸਾਡੇ ਗੁਰੂਆਂ ਦੀ recognition ਹੋਏ, ਸਾਡੇ ਤਿਉਹਾਰਾਂ ਦੀ recognition ਹੋਏ, ਇਹਦੇ ਵਿੱਚ ਕੀ ਕੁਝ accomplishments recent memory ਦੇ ਵਿੱਚ ਹੋਈਆਂ? Aashmeeta ji, like I was saying before, ਅਸੀਂ ਇੱਕਦਮ ਜਾ ਕੇ ਜਿਹੜੇ ਕਿ ਸਿੱਖੀਜ਼ਮ ਬਾਰੇ ਜਿਨ੍ਹਾਂ ਨੂੰ ਬਿਲਕੁਲ ਪਤਾ ਨਹੀਂ ਹੈ, ਉਹਨਾਂ ਨੂੰ ਜਾ ਕੇ ਇਹ ਨਹੀਂ ਕਹਿ ਸਕਦੇ ਵੀ ਸਾਡੇ ਨਾਲ ਜੈਨੋਸਾਈਡ ਹੋਈ ਹੈ. ਇਸ ਕਰਕੇ ਅਸੀਂ ਸ਼ੁਰੂ ਤੋਂ ਸਟੈਪ ਬਾਈ ਸਟੈਪ ਇਸ ਤੇ ਵਰਕ ਕਰ ਰਹੇ ਹਾਂ. ਪਹਿਲਾਂ ਅਸੀਂ ਆਪਣੀ ਆਈਡੈਂਟੀਟੀ ਦੀ ਇਸ਼ੂ ਨੂੰ ਜਿਹੜਾ ਉਹਨੂੰ ਪ੍ਰੋਜੈਕਟ ਕੀਤਾ ਸਟੇਟ ਲੈਵਲ ਤੇ, ਫੈਡਰਲ ਲੈਵਲ ਤੇ. 2017 ਦੇ ਵਿੱਚ ਤੁਹਾਨੂੰ ਪਤਾ ਵਿਸਾਖੀ ਵਾਸ ਫਸਟ ਟਾਈਮ ਟਾਕਡ ਅਬਾਊਟ ਬਾਈ ਆਪਣੇ ਕਾਂਗਰਸਮੈਨ ਮੀਹਨ ਨੇ, ਜਿਹੜੇ ਕਿ ਪਹਿਲੇ ਕੋ-ਚੇਅਰ ਸੀ ਆਪਣੇ ਅਮਰੀਕਨ ਸਿੱਖ ਕਾਕਸ ਕਮੇਟੀ ਦੇ. ਤੇ ਇੱਕ ਵਾਰੀ ਜਦੋਂ ਅਸੀਂ ਹੁਣ ਇਸ ਵੇਲੇ ਤੁਹਾਨੂੰ ਪਤਾ there is more than 50 congressmen, maybe 60, I don't have the exact count, which are part of US Congressional Sikh Caucus. That is our main platform to take our message to this body over there. ਪਰ ਉਹਦੇ ਵਿੱਚ ਇਹ ਹੈ ਵੀ ਉਹਦੇ 'ਚ ਕਈ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਇਹ 'ਚ ਪਾਰਟੀਸਪੇਟ ਕਰਦੀਆਂ, ਕਿਉਂਕਿ ਈਸਟ ਕੋਸਟ ਕਮੇਟੀ ਦੀ ਅਸੀਂ ਗੱਲ ਕੀਤੀ ਹੈ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਹੈ. ਬਿਟਵੀਨ AGPC ਐਂਡ ਸਿੱਖ ਕੋਆਰਡੀਨੇਸ਼ਨ ਕਮੇਟੀ ਆਈ ਥਿੰਕ ਵੀ ਕਵਰ ਮੋਸਟ ਆਫ ਦ ਯੂਨਾਈਟਿਡ ਸਟੇਟਸ ਦੇ ਜਿੰਨੇ 250-300 ਜਿੰਨੇ ਇੱਥੇ ਆਪਣੇ ਗੁਰੂ ਘਰ ਨੇ, ਗੁਰਦੁਆਰੇ ਨੇ, ਅਸੀਂ ਉਹਨਾਂ ਦੀ ਵੌਇਸ ਜਿਹੜੀ ਹੈ ਉਹਨੂੰ ਯੂਨੀਫਾਈ ਕਰਕੇ ਅਸੀਂ ਆਪਣੇ ਏਰੀਆਜ਼ ਦੇ ਵਿੱਚ ਜਿੱਥੇ ਜਿੱਥੇ ਸਿੱਖ ਵਸਦੇ ਨੇ ਆਪਣੇ ਕਾਂਗਰਸਮੈਨ ਦੇ ਨਾਲ ਉਹਨਾਂ ਨੂੰ ਇਸ ਚੀਜ਼ ਨੂੰ ਅਪਫਰੰਟ ਕਰਨ ਵੀ ਇਹ ਸਾਡੀਆਂ ਇਸ਼ੂਜ਼ ਨੇ, ਇਹ ਸਾਨੂੰ ਪ੍ਰੋਜੈਕਟ ਕਰਨਾ. ਸਾਡੀ ਆਇਡੈਂਟੀਟੀ ਦੀ ਇਸ਼ੂ ਸੀ, ਹੁਣ ਆਇਡੈਂਟੀਟੀ ਦੀ ਇਸ਼ੂ ਇਜ਼ ਮੋਰ ਔਰ ਲੈਸ ਕਾਫੀ ਹੱਦ ਤੱਕ ਰਿਜ਼ੋਲਵ ਹੋ ਚੁੱਕੀ ਹੈ. ਐਵਰੀਬਾਡੀ ਨੋਜ਼ ਅਬਾਊਟ ਸਿੱਖਸ. ਇਹ ਵੀ ਹੁਣ ਅਸੀਂ ਦੱਸਣਾ ਵੀ ਸਾਡੇ ਨਾਲ ਜਿਹੜਾ ਇਨਜਸਟਿਸ ਹੋਇਆ ਕਿਸ ਤਰ੍ਹਾਂ ਹੋਇਆ. ਡਾਕਟਰ ਚੀਮਾ ਦੱਸ ਰਹੇ ਸੀ ਸਟਾਰਟਡ 1947 ਤੋਂ ਬਾਅਦ ਪਹਿਲਾਂ ਹੀ ਜਿਹਨਾਂ ਸਾਨੂੰ ਕੀ ਕਹਿੰਦੇ ਨੇ ਕਿ ਕਾਰਡ ਅਸੀਂ ਕ੍ਰਿਮੀਨਲ ਟ੍ਰਾਈਬ, ਜਦ ਕਿ ਸਾਨੂੰ ਪ੍ਰੋਮਿਸ ਕੀਤਾ ਸੀ ਵੀ ਵਿਲ ਹੈਵ ਅ ਗਲੋ ਆਫ ਫਰੀडम. ਫਿਰ ਸਾਡੇ ਨਾਲ ਇਹਨਾਂ ਨੇ ਲਿੰਗੁਇਸਟਿਕ ਬੇਸਿਸ ਤੇ ਜਦੋਂ ਸਟੇਟਸ ਬਣਾਈਆਂ, ਆਪਣੀ ਇੰਡੀਆ ਦੀ ਜਿਹੜੀ ਰੀਫ ਆਰਗੇਨਾਈਜੇਸ਼ਨ ਕੀਤੀ ਸਰਦਾਰ ਪਟੇਲ ਨੇ, ਉਹਦੇ ਵਿੱਚ ਪੰਜਾਬੀ ਲੈਂਗੁਏਜ ਨੂੰ ਟੋਟਲੀ ਸਾਈਡ ਸਟੈਪ ਕਰਕੇ ਪੰਜਾਬੀ ਸੂਬਾ ਜਿਹੜਾ ਕੋਈ ਨਹੀਂ ਬਣਾਇਆ ਗਿਆ ਤੇ ਪੰਜਾਬੀ ਲੈਂਗੁਏਜ ਨੂੰ ਉਹਨਾਂ ਨੇ ਕਿਲ ਕਰਨ ਦੀ ਕੋਸ਼ਿਸ਼ ਕੀਤੀ, ਸਿੱਖ ਰਿਲੀਜਨ ਨੂੰ ਕਿਲ ਕਰਨ ਦੀ ਕੋਸ਼ਿਸ਼. ਉਹਦੇ ਵਾਸਤੇ ਸਿੱਖਾਂ ਨੇ ਹਜ਼ਾਰਾਂ ਹੀ ਪੀਸਫੁਲ ਮੂਵਮੈਂਟ ਕਰਕੇ ਪੰਜਾਬੀ ਸੂਬਾ ਅੰਦੋਲਨ ਜਿਹੜਾ ਕੀਤਾ, ਉਹਦੇ ਨਾਲ ਜੇਲ੍ਹਾਂ ਭਰ ਕੇ ਅਲਟੀਮੇਟਲੀ 1966 ਦੇ ਵਿੱਚ ਸਾਨੂੰ ਪੰਜਾਬ ਮਿਲਿਆ, which was a truncated Punjab. Original Punjab was ਜਿਹੜਾ ਉਹਦਾ 1/10 ਹੈਗਾ. ਦੇਖੋ 60% ਆਫ ਪੰਜਾਬ went to West Punjab, ਜਿਹੜਾ ਜਿਹਨੂੰ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ ਕਹਿੰਦੇ ਨੇ. ਚੜ੍ਹਦਾ ਪੰਜਾਬ 40% ਸੀ. 40% ਚੋਂ ਇਹਨਾਂ ਨੇ ਦੇ carved out 3 states, ਹਰਿਆਣਾ, ਹਿਮਾਚਲ ਤੇ ਪੰਜਾਬ. ਤੇ ਪੰਜਾਬ ਜਿਹੜਾ ਹੁਣ ਇਸ ਵੈਰੀ ਸਮਾਲ ਜਿਹੜਾ ਜੀਓਗ੍ਰਾਫਿਕਲੀ, ਤੇ ਇਸ ਕਰਕੇ ਜਿਹੜੀ ਇਨਜਸਟਿਸ ਦੀ there is no end to it. ਜੀ 84 ਦੇ ਵਿੱਚ ਜਿਹੜਾ ਇਹਨਾਂ ਨੇ ਅਟੈਕ ਕੀਤਾ, ਉਹ ਵੀ ਜਿਹੜਾ that was a excuse ਬਣਾ ਕੇ ਵੀ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਨੂੰ ਕਰੀਏ. ਪਹਿਲਾਂ 1955 ਚ ਵੀ ਇਹਨਾਂ ਨੇ ਗੋਲਡਨ ਟੈਂਪਲ ਤੇ ਅਟੈਕ ਕੀਤਾ, ਫਿਰ 1984 ਚ ਕੀਤਾ. ਇਹਨਾਂ ਦੀ ਜਿਹੜੀ ਅਲਟੀਮੇਟ ਏਮ ਹੈ, ਸਿੱਖਾਂ ਦੇ ਕੋਲ ਕੋਈ ਇਸ ਵੇਲੇ ਹੋਰ ਚਾਰਾ ਨਹੀਂ ਹੈ. ਜਿਸ ਤਰ੍ਹਾਂ ਕਿ ਯੂ ਸੈਡ ਇਟ, ਤੇ ਜਿੱਦਾਂ ਇਜ਼ਰਾਈਲ ਸਟੇਟ ਜਿਹੜੀ ਹੈ ਇਟ ਕੇਮ ਆਊਟ ਆਫਟਰ देयर ਮੈਸੇਕਰ,
ਜਿਹੜਾ ਹੌਲੋਕਾਸਟ ਹੋਇਆ। ਜਿਹੜਾ ਸਿੱਖਾਂ ਦੀ ਸਟੇਟ ਜਿਹੜੀ ਹੈ, ਜਦ ਤੱਕ ਸਿੱਖ ਆਪਣੀ ਸਟੇਟਲੈਸ ਪੀਪਲ ਨੇ, ਡਾਕਟਰ ਚੀਮਾ ਨੇ ਮੈਂਸ਼ਨ ਕੀਤਾ, ਸਾਡੀ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਯੂਨਾਈਟਿਡ ਨੇਸ਼ਨਸ, ਜਦ ਤੱਕ ਸਾਨੂੰ ਕੋਈ ਸਟੇਟ ਸਪਾਂਸਰ ਨਹੀਂ ਕਰਦੀ ਜਾਂ ਆਪਣੀ ਸਟੇਟ ਨਹੀਂ ਹੈ, we really cannot survive in this world as a entity as Sikhism. जी हरजिंदर सिंह जी, डॉक्टर चीमा, there's a couple of जो ਵੱਡੇ ਇੱਥੇ ਸਵਾਲ ਉੱਠਦੇ ਹੈ ਇਸ ਕਨਵਰਸੇਸ਼ਨ ਦੇ ਵਿੱਚ, of course come back to the same thing ਕਿ ਕੀ ਰੋਡ ਮੈਪ ਹੈਗਾ ਇੱਥੇ ਤੱਕ ਪਹੁੰਚਣ ਦਾ ਜਿਹਦੀ ਗੱਲ ਹੋ ਰਹੀ ਹੈ, ਭਾਵੇਂ ਉਹ 84 ਦੀ ਜੈਨੋਸਾਈਡ ਦੇ ਤੌਰ ਤੇ ਰੈਕਗਨੀਸ਼ਨ, ਭਾਵੇਂ ਇੱਕ ਸੈਪਰੇਟ ਨੇਸ਼ਨ ਸਟੇਟ ਦੀ, ਕਿਸ ਤਰ੍ਹਾਂ ਯੂਨਾਈਟਿਡ ਨੇਸ਼ਨਸ ਦੇ ਵਿੱਚ ਜੋ ਪ੍ਰੋਸੈਸ ਹੈਗਾ ਉਹਨੂੰ ਅਪਣਾਇਆ ਜਾ ਸਕਦਾ ਹੈ, ਉਹਨੂੰ ਯੂਟਿਲਾਈਜ਼ ਕੀਤਾ ਜਾ ਸਕਦਾ ਹੈ। ਇਨ ਸਾਰੀ ਚੀਜ਼ਾਂ ਬਾਰੇ ਮੈਂ ਤੁਹਾਡੇ ਨਾਲ ਗੱਲ ਹੋਰ ਕਰਨਾ ਚਾਹੁੰਦੀ ਹਾਂ। ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕ ਰਹੇ ਹਾਂ। ਵਿਊਅਰਸ ਕਿਤੇ ਨਾ ਜਾਓ, ਕਨਵਰਸੇਸ਼ਨ ਬਿਲਕੁਲ ਇਸੇ ਤਰ੍ਹਾਂ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ। ਮੁੜ ਹਾਜ਼ਰ ਹਾਂ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਸਾਡੇ ਨਾਲ ਜੁੜੇ ਹਨ ਹਰਜਿੰਦਰ ਸਿੰਘ ਜੀ, ਡਾਕਟਰ ਚੀਮਾ। ਇੱਕ ਵਾਰੀ ਫਿਰ ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਥੈਂਕ ਯੂ ਸੋ ਮਚ, ਤੁਸੀਂ ਸਾਡੇ ਨਾਲ ਟਾਈਮ ਕੱਢ ਕੇ ਜੁੜੇ। ਖਾਸ ਕਰਕੇ ਡਾਕਟਰ ਚੀਮਾ, ਤੁਹਾਡਾ ਕਾਫੀ ਬਿਜ਼ੀ ਸਕੈਜੂਲ ਹੁੰਦਾ, ਯੂ ਆਰ ਵੈਰੀ ਐਕਟਿਵ ਹਿਊਮਨ ਰਾਈਟਸ ਤੇ ਮਾਈਨੋਰਿਟੀ ਇਸ਼ੂਜ਼ ਨੂੰ ਲੈ ਕੇ, ਖਾਸ ਕਰਕੇ ਜਿੱਥੇ ਸਿੱਖ ਕੌਜ਼ ਦੀ ਗੱਲ ਆਉਂਦੀ ਹੈ। ਡਾਕਟਰ ਚੀਮਾ, ਜਸਟ ਵਿਊਅਰਸ ਦੇ ਸਾਡੇ ਜਾਣਕਾਰੀ ਲਈ, ਇਸ ਵੇਲੇ ਯੂਨਾਈਟਿਡ ਨੇਸ਼ਨਸ ਦੇ ਵਿੱਚ ਮਾਈਨੋਰਿਟੀ ਇਸ਼ੂਜ਼ ਕਿੰਨਾ ਕੁ ਵੱਡਾ ਇਸ਼ੂ ਹੈਗੇ, ਖਾਸ ਕਰਕੇ ਇਨ ਡਿਵੈਲਪਿੰਗ ਡੈਮੋਕ੍ਰੇਸੀਜ਼ ਲਾਈਕ ਇੰਡੀਆ? ਦੇਖੋ, ਬਹੁਤ ਰੈਲੇਵੈਂਟ ਕੁਐਸਚਨ ਹੈ। ਸਾਡਾ ਜਿਹੜਾ UN ਦਾ ਜਿਹੜੀ ਬਾਡੀ ਡੀਲ ਕਰਦੀ ਹੈ ਟੂ ਹਿਊਮਨ ਰਾਈਟਸ, ਉਹ ਹੈਗਾ ਯੂਨਾਈਟਿਡ ਨੇਸ਼ਨਸ ਹਿਊਮਨ ਰਾਈਟਸ ਕਾਉਂਸਲ, ਐਂਡ ਵੀ ਹੈਵ ਐਨੂਅਲ ਸੈਸ਼ਨਸ ਆਫ ਦ UNHRC, ਜਿਹੜਾ ਰੀਸੈਂਟਲੀ UNHRC ਸੈਸ਼ਨ ਹੁਣੇ ਹੀ ਮੁੱਕਿਆ, few weeks ago conclude ਹੋਇਆ। ਉਹਦੇ ਚ ਭਾਰਤ ਦੇ 8-9 ਮੁੱਦੇ ਸੀ ਮੇਜਰ ਅਬਾਊਟ ਦ ਹਿਊਮਨ ਰਾਈਟਸ ਵਾਇਓਲੇਸ਼ਨ, ਮਾਈਨੋਰਿਟੀ, ਰਿਲੀਜੀਅਸ ਮਾਈਨੋਰਿਟੀਜ਼ ਇਸ਼ੂਜ਼, ਆਈਡੈਂਟਿਟੀ ਦਾ ਇਸ਼ੂ ਵੀ ਆ, ਫਿਰ ਕਸ਼ਮੀਰ 'ਚ ਜੋ ਕੁਝ ਹੋ ਰਿਹਾ ਹਿਊਮਨ ਰਾਈਟਸ ਵਾਇਓਲੇਸ਼ਨ ਉਹ ਵੀ, ਈਵਨ ਕਿਸਾਨੀ ਦਾ ਮੁੱਦਾ। ਉਹ ਤੇ UN ਸਪੈਸ਼ਲ ਰੈਪੋਰਟਰਸ ਨੂੰ ਆਈ ਆਲਵੇਜ਼ ਮੋਟੀਵੇਟਿਡ, ਹੋਰ ਲੋਕਾਂ ਨੇ ਵੀ, ਉਹਨਾਂ ਨੇ ਚਿੱਠੀਆਂ ਲਿਖੀਆਂ ਇੰਨੀ ਭਾਰਤ ਸਰਕਾਰ ਨੂੰ, ਵੀ ਨੀਡ ਆਨਸਰਸ ਟੂ ਥੀਸ ਕੁਐਸਚਨਸ। ਉਹਦਾ ਸਟਰਕਚਰ ਇਦਾਂ ਕਿ ਵੈਨ ਵੀ ਫੋਲੋ UN ਸਪੈਸ਼ਲ ਪ੍ਰੋਸੀਜਰ, ਗਵਰਨਮੈਂਟ ਇਜ਼ ਰਿਟਨ ਅ ਲੈਟਰ ਵੀ ਤੁਸੀਂ ਜਿਹੜੇ ਇੰਟਰਨੈਸ਼ਨਲ ਕਨਵੈਂਟਸ ਆ ਜਾਂ UN ਦੇ ਜਿਹੜੇ ਨੋਰਮਸ ਆ ਉਹਦੀ ਉਲੰਘਣਾ ਕਿਸ ਤਰ੍ਹਾਂ ਕਰ ਰਹੇ ਹੋ। ਸੋ ਭਾਰਤ ਨੂੰ ਅਸੀਂ ਇਸ ਸਾਲ ਦੇ ਵਿੱਚ UN ਸਟਰਕਚਰ ਨੇ ਘੱਟ ਤੋਂ ਘੱਟ 10 ਮੁੱਦਿਆਂ ਦੇ ਉੱਤੇ ਬੜਾ ਸਟਰੋਂਗਲੀ ਲਿਖਿਆ, ਐਂਡ ਉਹ ਤੇ UNHRC ਦੀ ਚੀਫ ਮਿਸ਼ੇਲ ਬੈਸ਼ੇਲੇ ਦੀਆਂ ਸਟੇਟਮੈਂਟਸ ਵੀ ਆਈਆਂ, ਈਵਨ ਇਨ ਦ ਫੇਵਰ ਆਫ ਕਿਸਾਨੀ ਦਾ ਸੰਘਰਸ਼ ਜਿਹੜਾ ਉਹ ਤੇ ਵੀ UNHRC ਦੀ ਚੀਫ ਨੇ ਸਟੇਟਮੈਂਟ ਦਿੱਤੀ, UN ਸੈਕਟਰੀ ਜਨਰਲ ਨੇ ਵੀ ਉੱਤੇ ਸਟੇਟਮੈਂਟ ਦਿੱਤੀ ਆ, ਵਿਚ ਇਜ਼ ਅ ਗ੍ਰੇਟ ਅਚੀਵਮੈਂਟ ਇਨ ਇਟਸ ਓਨ। ਪਰ ਉੱਤੇ ਜਿਹੜਾ ਭਾਰਤ ਸਰਕਾਰ ਦਾ ਰਿਸਪੌਂਸ ਆ, ਦੈਟ ਇਜ਼ unbelievably unacceptable। ਕੁਝ ਤਾਂ ਕਈ ਵਾਰੀ ਚਿੱਠੀ ਦੇ ਜਵਾਬ ਬਹੁਤ ਦੇਰ ਨਾਲ ਦਿੰਦੇ ਆ। ਮੈਂ ਪਿਛਲੇ ਦਿਨਾਂ 'ਚ ਵੀ ਕਿਹਾ ਸੀ ਕਿ ਕਿਸਾਨੀ ਦੇ ਸੰਘਰਸ਼ ਬਾਰੇ UN ਨੇ 13 ਸਫ਼ੇ ਦੀ ਚਿੱਠੀ ਲਿਖੀ ਆ ਭਾਰਤ ਸਰਕਾਰ ਨੂੰ। Usually UN correspondence is very precise, ਛੋਟੀ ਹੁੰਦੀ ਹੈ, 1-2 ਸਫ਼ੇ ਦੀ ਕੋਈ ਚਿੱਠੀ ਚਲੀ ਜਾਂਦੀ ਹੈ। 13 page long letter was sent to Government of India, ਔਰ Government of India ਨੇ ਉਹਦਾ 4-5 ਸਫ਼ੇ ਦਾ ਜਿਹੜਾ ਜਵਾਬ ਦਿੱਤਾ ਉਹ ਹਾਸੋਹੀਣੀ ਕਰਨ ਵਾਲਾ ਜਵਾਬ ਆ, which I have seen myself। ਉਹ ਕਦੇ ਪਬਲਿਕਲੀ ਵੀ ਥਰੂ ਯੋਰ ਚੈਨਲ ਆਮ ਮੋਰ ਦੈਨ ਹੈਪੀ ਟੂ ਸ਼ੇਅਰ ਦੈਟ, ਕਿਉਂਕਿ ਬਹੁਤ ਸਾਰੀ ਜਿਹੜੇ ਸਾਡੀਆਂ ਇਸ ਵੇਲੇ ਕਿਸਾਨੀ ਦਾ ਸੰਘਰਸ਼ ਚੱਲ ਰਿਹਾ, ਲੋਕਾਂ ਨੂੰ ਪਤਾ ਹੀ ਨਹੀਂ ਕਿ ਭਾਰਤ ਸਰਕਾਰ ਇੰਟਰਨੈਸ਼ਨਲ ਸਟਰਕਚਰ 'ਚ ਕਿਸ ਤਰ੍ਹਾਂ ਲੋਕਾਂ ਦੀ ਅੱਖਾਂ 'ਚ ਲੂਣ ਪਾਣੀ ਪਾ ਰਹੀ ਹੈ। ਉਹਦੇ 'ਚ ਉਹਨਾਂ ਨੇ ਪੂਰਾ ਡਿਫੈਂਡ ਕੀਤਾ ਆਪਣੇ ਜਿਹੜੇ ਉਹਨਾਂ ਦੇ ਸੋ ਕਾਲਡ ਡਰੈਕੋਨੀਅਨ ਫਾਰਮਿੰਗ ਲਾਜ਼ ਆ, ਬਲਕਿ ਖਾਸ ਤੌਰ ਤੇ ਸਿੱਖਾਂ ਦਾ ਉਹਦੇ 'ਚ ਮਜ਼ਾਕ ਉਡਾਇਆ ਗਿਆ। ਜਿਹੜੀ ਦਿੱਲੀ ਦੇ ਲਾਲ ਕਿਲੇ 'ਚ ਕੁਝ ਜਥੇਬੰਦੀਆਂ ਗਈਆਂ ਸੀ, ਉਹਨੂੰ ਨਿਸ਼ਾਨਾ ਬਣਾਇਆ ਗਿਆ ਕਿ ਇੱਕ ਨੈਸ਼ਨਲ ਹੈਰੀਟੇਜ ਆ ਰੈੱਡ ਫੋਰਟ, ਔਰ ਉੱਥੇ ਇੱਕ ਖਾਸ ਕੌਮ ਦਾ ਝੰਡਾ ਲਾ ਕੇ ਉਹਦੀ ਤੋਹੀਨ ਕੀਤੀ ਗਈ ਹੈ। These are the exact words from the letter which was officially submitted to United Nations Human Rights Council as a response to 13-page letter of UNHRC. So as ਸਾਲ ਭਾਰਤ was quite concerning for UN, ਸਿਰਫ UN ਵਾਸਤੇ ਨਹੀਂ। ਤੁਸੀਂ ਇਹ ਦੇਖੋ, ਜਿਹੜੀ ਯੂਨਾਈਟਿਡ ਸਟੇਟਸ ਕਮਿਸ਼ਨ ਇੰਟਰਨੈਸ਼ਨਲ ਰਿਲੀਜੀਅਸ ਫਰੀडम ਹੈ, ਵਿਦ whom I closely work with, ਉਹਨਾਂ ਨੇ ਮੇਰੀ ਭਾਰਤ ਦੇ ਬਾਰੇ 2017 'ਚ ਇੱਕ ਰਿਪੋਰਟ ਵੀ ਛਾਪੀ ਸੀ, which is a wing of they work very closely with the US government and advise government of United States about international religious freedom matters। ਉਹਨਾਂ ਭਾਰਤ ਨੂੰ ਕੰਟਰੀ ਆਫ ਪਾਰਟਿਕੂਲਰ ਕੰਸਰਨ ਐਲਾਨਿਆ ਹੈ, CPC, ਜਿਹਨੂੰ ਜੇ ਸਿੰਪਲੀਫਾਈ ਵਰਡਸ ਕਹਿਣਾ ਹੋਵੇ ਤਾਂ ਇੰਡੀਆ was blacklisted in last year and this year। 2 ਸਾਲ consecutively ਭਾਰਤ ਕੰਟਰੀ ਆਫ ਪਾਰਟਿਕੂਲਰ ਕੰਸਰਨ ਜਾਂ ਬਲੈਕਲਿਸਟ ਹੋਇਆ ਫॉर ਇੰਟਰਨੈਸ਼ਨਲ ਰਿਲੀਜੀਅਸ ਫਰੀडम। ਔਰ ਉੱਥੇ ਜਿਹੜੀ ਉੱਥੇ ਹਿੰਦੂਤਵਾ ਦੀ ਇੱਕ ਸਰਕਾਰ ਹੈ, ਔਰ ਜਿਹੜੀ ਉਹ ਅਲਟਰਾ ਨੈਸ਼ਨਲਿਸਟ ਆਈਡੀਓਲੋਜੀ ਨੂੰ ਫੋਲੋ ਕਰ ਰਹੀ ਹੈ, that have leave no room for human rights, no room for international religious freedom,
and no room for environment also. ਹੁਣ environment summit ਚੱਲਦਾ ਸੀ Scotland, look what sort of issues environmentally India is bringing to the world. ਕੀ ਉੱਥੇ situation ਆ. So ਜਿਹੜੀ internationalist government ਆ, it has failed India economically, and what it's doing is actually using that narrative against minorities and others just to give an eye wash to general public sentiment. Dr. Chima, with all due respect, ਤੁਸੀਂ UN ਦੇ ਵਿੱਚ ਬਹੁਤ closely ਕੰਮ ਕਰਦੇ ਹੋ, is there any power that the UN can actually wield? ਅਗਰ ਇਸ ਤਰ੍ਹਾਂ ਦਾ ਤੁਸੀਂ ਕਹਿ ਲਓ behavior response ਦੇ ਵਿੱਚ ਵੇਖਣ ਨੂੰ ਮਿਲ ਰਿਹਾ from a country as of significance as India, especially on wale samay de vich, it has one of the largest, one of the youngest populations in the world, is one of the biggest food producers in the world. bahut ahmiyat India rakhda hai is pure planet the future li, but it doesn't seem that they're responding at all to these various actions from the UN. ਭਾਵੇਂ ਉਹ 13 page ਦਾ letter ਹੋਏ, ਭਾਵੇਂ ਉਹ ਵੱਖ-ਵੱਖ ਇਹੋ ਜਿਹੀ designations ਹੋਣ from other international bodies like you said, ਜੋ ਕਿ human rights record ਨੂੰ criticize ਕਰਦੇ, ਕੀ ਚਾਰਾ ਹੈਗਾ? What is to be done then? It publicly or general public perception है कि it doesn't seem, but the things are not as they seem. Things make difference. मैं ਤੁਹਾਨੂੰ ਮਿਸਾਲ ਦੇਣਾ ਵੀ ਜਦੋਂ ਮੋਦੀ ਨੇ ਪਹਿਲੀ ਇੱਥੇ US ਫੇਰੀ ਲਾਈ ਸੀ ਅੰਡਰ ਓਬਾਮਾ ਐਡਮਿਨਿਸਟ੍ਰੇਸ਼ਨ, ਉਦੋਂ ਟੌਮ ਲੈਂਟਸ ਹਿਊਮਨ ਰਾਈਟਸ ਕਮਿਸ਼ਨ 'ਚ ਮੋਦੀ ਦੇ ਆਉਣ ਸਮੇਂ ਇੰਡੀਆ 'ਚ ਹਿਊਮਨ ਰਾਈਟਸ ਵਾਇਓਲੇਸ਼ਨ ਦੇ ਉੱਤੇ ਹੀਅਰਿੰਗ ਹੋ ਰਹੀ ਸੀ, ਔਰ ਅਮਰੀਕਨ ਸਿੱਖ ਕਾਕਸ ਜਿਹੜੇ ਮੈਂਬਰ ਆ ਉਹਨਾਂ ਨੇ ਤੇ ਹੋਰ 28 ਕਾਂਗਰਸਮੈਨਾਂ ਨੇ ਚਿੱਠੀ ਉਸ ਵਕਤ ਦੇ ਲੀਡਰ ਆਫ ਹਾਊਸ ਨੂੰ ਫੜਾਈ ਸੀ, ਉਹ ਮੋਦੀ ਦੇ ਹਵਾਲੇ ਕੀਤੀ ਗਈ ਬਿਫੋਰ ਹੀ ਐਡਰੈਸ ਦਾ US ਕਾਂਗਰਸ। ਜਦੋਂ ਉਹ ਵਾਪਸ ਮੁੜਿਆ ਤਾਂ ਉਹਨੇ ਉਦੋਂ ਘਰ ਵਾਪਸੀ ਸਕੀਮ ਚੱਲ ਰਹੀ ਸੀ, ਹੋਰ ਵਾਇਓਲੇਸ਼ਨ ਹੋ ਰਹੀਆਂ ਸੀ। ਮੋਦੀ ਨੇ ਕਲੀਅਰਲੀ ਜਾ ਕੇ ਹਿੰਦੂਤਵਾ ਫੋਰਸਿਸ ਨੂੰ ਸ਼ਟ ਕਾਲ ਦਿੱਤੀ ਸੀ ਵੀ ਯੂ ਕਾਂਟ ਕੰਟੀਨਿਊ ਲਾਈਕ ਦੈਟ। ਫਿਰ ਜਿਹੜੀ ਇਹ ਸਿਚੁਏਸ਼ਨ ਹੁਣ ਭਾਰਤ ਦਾ ਇੱਕ ਬਹੁਤ ਪੁਰਾਣਾ ਖਾਬ ਹੈ ਕਿ ਉਹ ਕਿਸੇ ਤਰ੍ਹਾਂ ਵੀ UN ਦੀ ਸਿਕਿਉਰਿਟੀ ਕਾਉਂਸਲ ਦਾ ਪਰਮਾਨੈਂਟ ਮੈਂਬਰ ਬਣਨਾ ਚਾਹੁੰਦਾ, ਐਂਡ ਦੇ ਲੌਬਿਡ ਫॉर ਇਟ years and years। ਪਰ ਜਦੋਂ ਵੀ ਗੱਲ ਆਉਂਦੀ ਹੈ, there are people in the UN structure who would say, first you need to ratify a convention on genocide. First you need to ratify the convention on elimination of discrimination. So ਉਹ ਭਾਰਤ ਦੇ ਗੱਲ 'ਚ ਇਹ ਚੀਜ਼ ਪੈ ਜਾਂਦੀ, ਪਰ ਉੱਥੇ ਹੁਣ ਜਿਹੜੀ ਸਰਕਾਰ ਆ ਉਹ ਇੱਕ ਪੋਪੂਲਿਸਟ ਸਰਕਾਰ ਹੈ, ਅਲਟਰਾ ਨੈਸ਼ਨਲਿਸਟ ਹੈ, ਉਹਨਾਂ ਵੋਟ ਹੀ ਨਫ਼ਰਤ ਦੇ ਉੱਤੇ ਲਿਆ ਹੋਇਆ and on the name of persecuting others, ਔਰ ਭਾਰਤ ਨੂੰ ਇੱਕ ਜਿਹੜਾ ਹਿੰਦੂ ਰਾਸ਼ਟਰ ਬਣਾਉਣ ਦੇ ਨਾਂ ਤੇ that's why failing to deliver। ਹੁਣ ਇਸੇ ਤਰ੍ਹਾਂ ਹੀ ਫਰਕ ਇਸ ਤਰ੍ਹਾਂ ਪੈਂਦਾ ਕਿ ਜਿਹੜੀਆਂ ਰਿਪੋਰਟਾਂ ਹੁੰਦੀਆਂ ਜਿਵੇਂ ਤੁਸੀਂ ਕੰਟਰੀ ਆਫ ਪਾਰਟੀਕੂਲਰ ਕੰਸਰਨ ਲਾਣੇ ਜਾਂਦੇ ਹੋ ਜਾਂ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਹੁੰਦੀਆਂ, ਇਟ ਹੈਜ਼ ਅ ਲਾਰਜ, ਔਰ ਤੁਸੀਂ ਸਿਵਲ ਸੁਸਾਇਟੀ ਨੂੰ ਜਿਹੜਾ ਹੈ ਉਹ ਕਾਲੇ ਕਾਨੂੰਨਾਂ ਦੇ ਹੇਠ ਕਾਬੂ ਕੀਤਾ ਹੋਇਆ। ਗ੍ਰੀਨ ਪੀਸ ਹੈਜ਼ ਲੈਫਟ ਇੰਡੀਆ, ਐਮਨੈਸਟੀ ਇੰਟਰਨੈਸ਼ਨਲ ਹੈਜ਼ ਟੂ ਸੀਜ਼ ਇਟਸ ਆਪਰੇਸ਼ਨ ਇਨ ਇੰਡੀਆ। ਉਹਦਾ ਫਰਕ ਇਹ ਪੈਂਦਾ ਕਿ ਜਦੋਂ ਤੁਹਾਡੇ ਇੱਥੇ ਟ੍ਰੇਡ ਰਿਲੇਸ਼ਨ ਵੀ ਬਣਦੇ ਆ, then the countries in the West make religious freedom and human rights as one of the basic mechanism as your qualification as a country to enter into any business deal. ਜਿਹੜਾ ਉਹਨਾਂ ਦਾ risk assessment process ਆ, ਜਦੋਂ ਉਹਨੂੰ human rights ਤੇ religious freedom ਨੂੰ ਉਹਦਾ criteria set ਕਰ ਦਿੰਦੇ ਆ, you lose a lot of business from these countries and trade deals as well. So I fully understand the frustration is there that UN structure, international community needs to do more. And obviously there is a room for improvement, ਪਰ ਹੁਣ ਵੀ it does make a difference. It's not, ਦੂਸਰਾ ਹੈ ਕਿ ਜਿਹੜੀ UN ਹੈ, it's not the name of an international army or a force. It is just a forum and platform of the world nations with representation of their country, ਕਿਉਂਕਿ ਸਿੱਖਾਂ ਦੀ ਉਹ voice ਹੈ ਨਹੀਂ। And ultimately ਜਿਹੜੀ ਸਿੱਖ genocide ਦੀ ਗੱਲ, ਮੈਂ ਇੱਕ ਹੋਰ ਗੱਲ ਕਰਦਾ ਜਾਵਾਂ, what Sikh need to understand is ਤੁਸੀਂ ਭਾਰਤ ਦੇ ਵਿੱਚ ਰਹਿ ਕੇ ਜਿਹੜੀ ਮਰਜ਼ੀ ਪੋਜੀਸ਼ਨ ਤੇ ਟੁਰ ਜਾਓ, you would be discriminated against। ਤੁਹਾਨੂੰ ਪਤਾ ਜਦੋਂ ਸਿੱਖ ਜੈਨੋਸਾਈਡ 84 ਸ਼ੁਰੂ ਹੋਈ ਹੈ, ਪ੍ਰੈਜ਼ੀਡੈਂਟ ਆਫ ਇੰਡੀਆ ਵਾਸ ਅ ਸਿੱਖ। ਗਿਆਨੀ ਜ਼ੈਲ ਸਿੰਘ ਦੀ ਮੈਮੋਇਰ ਪੜ੍ਹੋ, ਉਹ ਕਹਿੰਦਾ ਮੈਂ ਯਮਨ ਤੋਂ ਵਾਪਸ ਆਇਆ, ਸਭ ਤੋਂ ਪਹਿਲਾਂ ਮੌਬ ਨੇ ਮੇਰੀ ਗੱਡੀ ਤੇ ਹਮਲਾ ਕੀਤਾ ਬਿਕੋਜ਼ ਆਈ ਵਾਸ ਅ ਸਿੱਖ। ਉਹ ਪ੍ਰੈਜ਼ੀਡੈਂਟ ਆਫ ਇੰਡੀਆ ਹੋ ਕੇ ਜਦੋਂ ਉਹਦੀ ਆਪਣੀ ਕਮਿਊਨਿਟੀ ਦੀ ਜੈਨੋਸਾਈਡ ਹੋ ਰਹੀ ਸੀ, ਉਹਨੇ ਆਪਣੀ ਮੈਮੋਇਰ 'ਚ ਲਿਖਿਆ ਕਿ ਮੈਂ ਬਾਰ-ਬਾਰ ਰਾਜੀਵ ਗਾਂਧੀ ਨੂੰ ਫੋਨ ਕੀਤਾ, ਹੂ ਟੁੱਕ ਓਵਰ ਐਜ਼ ਅ ਪ੍ਰਾਈਮ ਮਿਨਿਸਟਰ, ਕਿ ਦੇਖੋ ਦਿੱਲੀ 'ਚ ਕੀ ਹੋ ਰਿਹਾ। ਉਹ ਕਹਿੰਦਾ ਪ੍ਰੈਜ਼ੀਡੈਂਸੀ ਦੀਆਂ ਲਾਈਨਾਂ ਕੱਟ ਦਿੱਤੀਆਂ ਗਈਆਂ, I couldn't make a call anymore to the then Prime Minister of India। ਜੇ ਮੁਲਕ ਦਾ ਸਰਬਰਾਹ ਪ੍ਰੈਜ਼ੀਡੈਂਟ ਸਿੱਖ ਹੋਵੇ ਔਰ ਉਹਦੇ ਇੰਨੀ ਡਿਸਕ੍ਰਿਮੀਨੇਸ਼ਨ ਜਿਸ ਮੁਲਕ 'ਚ ਹੁੰਦੀ ਹੋਵੇ, ਜੇ ਇਸ ਮੁਲਕ 'ਚ ਜਿਹੜੇ ਲੋਕਾਂ ਨੂੰ ਤੁਸੀਂ ਜਿਹੜੇ ਆ ਉਹ ਹਾਈ ਮਿਲਟਰੀ ਅਵਾਰਡ ਦਿੱਤੇ ਹੋਣ ਤੇ ਉਹਨੂੰ ਇੱਕ ਸੰਤਰੀ ਰੋਕ ਲਿਆ ਹਰਿਆਣੇ ਦੇ ਬਾਰਡਰ ਤੇ
ਤੇ ਉਹ ਕਵੇ ਕਿ ਤੂੰ ਜਿੱਡਾ ਵੱਡਾ ਮਰਜ਼ੀ 에ਅਰ ਮਾਰਸ਼ਲ ਹੈ ਤੇ ਸਿੱਖ ਹੈ ਨਾ, ਗੱਡੀ ਤੋਂ ਥੱਲੇ ਲੱਥ। Do Sikhs have any chances of survival in an honorable way in that country? Dr. Chima, you know, ਇਸ ਮੁੱਦੇ ਤੇ ਲੱਗਦਾ ਕਿ ਤੁਹਾਡੇ ਨਾਲ 2-3-4 ਪ੍ਰੋਗਰਾਮ ਹੋ ਸਕਦੇ, because there are so many more questions I have, but in closing today, because ਸਮਾਂ ਸਾਡੇ ਕੋਲ ਜ਼ਿਆਦਾ ਨਹੀਂ ਰਹਿ ਗਿਆ ਅੱਜ, in closing, tell us, because once again ਭਾਵੇਂ UN ਇੱਕ you know enforcing body ਨਹੀਂ ਹੈਗੀ, it's a coalition of nation states, of countries, members, ਉਹਨਾਂ ਦੇ ਜੋ ਪ੍ਰੋਸੀਜਰਸ ਹਨ ਉਹਦੇ ਵਿੱਚ ਇੱਕ ਇਫੈਕਟਿਵ ਚੇਂਜ ਲੈ ਕੇ ਆਉਣ ਲਈ ਇੱਥੇ ਬੈਠੇ ਹੋਏ ਸਿੱਖ ਕੀ ਕਰ ਸਕਦੇ? ਇੰਡੀਆ ਦੇ ਵਿੱਚ ਸਿੱਖਾਂ ਦੀ ਕੀ ਜਗ੍ਹਾ ਹੈਗੀ ਉਹ ਸਾਰਿਆਂ ਨੂੰ ਮਤਲਬ ਕਹਿਣ ਦੀ ਲੋੜ ਨਹੀਂ ਹੈ, ਰਾਈਟ? ਅੱਜ ਵੀ ਸਾਨੂੰ ਇਹ ਵੇਖਣ ਨੂੰ ਮਿਲ ਰਿਹਾ ਦਿੱਲੀ ਦੇ ਵਿੱਚ ਵੱਖ-ਵੱਖ ਜੋ ਅੰਦੋਲਨ ਚੱਲ ਰਹੇ, ਬਟ ਹੀਅਰ ਇਨ ਦ ਯੂਨਾਈਟਿਡ ਸਟੇਟਸ ਇੱਥੇ ਡੈਮੋਕ੍ਰੇਸੀ ਕੰਮ ਕਰਦੀ ਹੈ, ਇੱਥੇ ਸੁਣਵਾਈ ਹੁੰਦੀ ਹੈ ਤੇ ਇੱਥੇ ਮਾਈਨੋਰਿਟੀ ਰਾਈਟਸ ਨੂੰ ਇੱਕ ਜਗ੍ਹਾ ਦਿੱਤੀ ਜਾਂਦੀ ਹੈ, ਇਫ ਯੂ ਨੋ ਹਾਊ ਟੂ ਯੂਜ਼ ਦੈਟ, ਰਾਈਟ? ਸੋ ਇੱਥੇ ਬੈਠੇ ਹੋਏ ਸਿੱਖ, ਕੈਨੇਡਾ ਦੇ ਵਿੱਚ, ਤੁਹਾਡੇ ਯੂਕੇ ਦੇ ਵਿੱਚ ਬੈਠੇ ਹੋਏ ਸਿੱਖ, what more can they do ਤਾਂ ਕਿ UN ਦੇ ਵਿੱਚ ਅਲਟੀਮੇਟਲੀ ਜੋ ਕੁਝ ਇਹ ਬਹੁਤ ਵੱਡੇ ਮੁੱਦੇ ਹਨ ਇਹਨਾਂ ਉੱਤੇ ਕੋਈ ਪ੍ਰੋਗਰੈਸ ਹੋਏ? ਦੇਖੋ ਇਹਦੇ ਵਿੱਚ ਜਿਹੜੀਆਂ ਵੀ ਸੰਸਥਾਵਾਂ ਇੱਥੇ ਕੰਮ ਕਰ ਰਹੀਆਂ, they are doing good work, but they need to change the way they work. ਇੱਕ ਤੇ ਆਪਣਾ they need to strengthen their narrative, need to really map the UN convents with what's happening in India or what happened in India. ਸਾਡਾ ਜਿਹੜਾ ਬਹੁਤ ਸਾਰਾ ਐਕਟਿਵਿਜ਼ਮ ਹੈ that stays within the community. ਅਸੀਂ ਜਿਹੜੇ ਸਾਡੇ ਸਮਾਗਮ ਹੀ ਹੁੰਦੇ ਆ ਉਹ ਸਾਡੀ ਆਪਣੀ ਕਮਿਊਨਿਟੀ ਦੇ ਹੁੰਦੇ ਆ। ਵੀ ਨੀਡ ਟੂ ਰੀਚ ਆਊਟ ਟੂ ਦ ਵਾਈਡਰ ਕਮਿਊਨਿਟੀਜ਼। ਜਿਸ ਤਰ੍ਹਾਂ ਜਦੋਂ ਅਸੀਂ ਕਰਾਈ ਸੀਗੀ ਸਿੱਖ ਜੈਨੋਸਾਈਡ ਦੇ ਉੱਤੇ ਕੰਗਰੈਸ਼ਨਲ ਹੀਅਰਿੰਗ, ਤੇ ਅਮਰੀਕਨ ਸਿੱਖ ਕਾਕਸ ਨੇ ਉਦੋਂ ਇਨਵੋਲਵ ਕੀਤਾ ਸੀਗਾ, ਜਿਹੜਾ ਯਹੂਦੀਆਂ ਦੀ ਜੈਨੋਸਾਈਡ ਦੀ ਸਭ ਤੋਂ ਵੱਡੀ ਸੰਸਥਾ ਹੈਗੀ ਆ US ਦੀ, ਉਹਦੀ ਡਿਪਟੀ ਡਾਇਰੈਕਟਰ ਨੂੰ ਸੱਦਿਆ। ਸੋ ਦੇ ਬਿਕਮ ਅਵੇਅਰ, ਸੋ ਵੀ ਨੀਡ ਟੂ ਰੀਚ ਆਊਟ ਟੂ ਅਦਰ ਪੀਪਲ। ਫਿਰ ਦੂਸਰੀ ਗੱਲ ਇਹ ਆ ਕਿ ਠੀਕ ਆ, in UN General Assembly you don't have representation, in UN Security Council you have no say, ਪਰ ਜਿਹੜੀ UN Human Rights Council ਆ ਉੱਥੇ ਜਿਹੜੀਆਂ ਸਿੱਖ ਸਿਵਲ ਰਾਈਟ ਆਰਗੇਨਾਈਜੇਸ਼ਨ ਆ they can do their submissions, ਪਰ ਉਹਦੇ ਚ ਇਹ ਹੈ ਨਾ ਵੀ ਸਾਡੇ ਚ ਜ਼ਿਆਦਾਤਰ ਲੋਕਾਂ ਨੂੰ ਬੋਲਣ ਦਾ ਚਾਹ ਵਾ। We need to write more, we need to put that evidence there, ਕਿਉਂਕਿ international structure doesn't go by the sentiment, international structure don't go by the slogans, international structure require a very precise, to the point, brief evidence. So when we do that and we start, and obviously to do that you need a lot of time and resource. ਭਾਸ਼ਣ ਤਾਂ ਦੇਣਾ ਬਹੁਤ ਸੌਖਾ, ਪਰ ਇੱਕ ਜਿਹੜੀ ਨਾ ਪ੍ਰੀਸਾਈਜ਼ ਚੀਜ਼ ਨੂੰ ਅੱਗੇ ਰੱਖਣਾ ਔਖਾ। ਸੋ ਇੱਕ ਹੋਰ ਜਿਹੜਾ ਡਾਇਸਪੋਰਾ ਨੂੰ ਕਰਨਾ ਚਾਹੀਦਾ, ਇੱਥੇ ਮੈਂ ਦੇਖਣਾ ਕਿ there is a lot of divide amongst some Sikh organization. ਸਾਡੀ ਜਿਹੜੀ ਇੰਟਰਨਲ ਸਟ੍ਰਾਈਫ ਹੈ ਉਹ ਹਮੇਸ਼ਾ ਸਿੱਖ ਰਾਜ ਮੁੱਕਣ ਦਾ ਕਾਰਨ ਵੀ ਇਹੀ ਸੀ, ਭਰਾ ਮਾਰੂ ਜੰਗ। ਸੋ ਜੋ ਕੰਮ ਕਰ ਰਿਹਾ we need to complement that work. ਸਾਡੀਆਂ ਸੰਸਥਾਵਾਂ ਜਿਹੜੀਆਂ ਸਿੱਖ ਜੈਨੋਸਾਈਡ ਨੂੰ ਰੈਕਗਨਾਈਜ਼ ਕਰਾਉਣ ਲਈ, ਜਿਸ ਤਰ੍ਹਾਂ ਅਮਰੀਕਨ ਸਿੱਖ ਕਾਕਸ ਜਾਂ ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਆ, ਹੋਰ ਸੰਸਥਾਵਾਂ ਵਾ, ਉਹਨਾਂ ਸਾਰਿਆਂ ਨੂੰ ਇੱਕ ਦੂਸਰੇ ਨੂੰ ਕੰਪਲੀਮੈਂਟ ਕਰਨਾ ਚਾਹੀਦਾ। ਉਹ ਕਈ ਵਾਰੀ ਭਾਰਤ ਸਰਕਾਰ ਸਿੱਖਾਂ ਦੇ ਵਿੱਚੋਂ ਕੋਈ ਸਿੱਖਾਂ ਨੂੰ ਯੂਜ਼ ਕਰਕੇ ਉਹਨਾਂ ਦੇ ਉੱਤੇ ਡੈਰੋਗੇਟਰੀ ਅਟੈਕ ਕਰਾ ਦਿੰਦੀ ਆ, ਜਾਂ ਉਹ ਲੋਕ ਜਿਹੜੇ ਕੰਮ ਕਰ ਰਹੇ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰਦੀ ਹੈ। ਦੈਟ ਨੀਡਸ ਟੂ ਬੀ ਸਟਾਪਡ ਜੀ। ਔਰ ਇੱਕ ਦੂਸਰੇ ਦੇ ਕੰਮ ਨੂੰ ਕੰਪਲੀਮੈਂਟ ਕਰੋ, ਨਾ ਕਿ ਉਹਦੀ ਨਿੰਦਾ ਕਰੋ। ਸੋ ਦੈਟ ਵਾਟ ਡਾਇਸਪੋਰਾ ਸਿੱਖਸ ਨੀਡਸ ਟੂ ਡੂ, and engage more with their local representatives, their elected officials, so they voice this in their houses, because ਤੁਸੀਂ ਵੀ American citizen ਹੋ ਨਾ, you have the same right to be voicing about your concern, ਜਿਸ ਤਰ੍ਹਾਂ Armenians ਨੇ ਕੀਤਾ, ਜਿਸ ਤਰ੍ਹਾਂ Jews ਨੇ ਕੀਤਾ, ਔਰ ਜਿੰਨੀਆਂ ਵੀ genocide recognized ਹੋਈਆਂ, ਭਾਵੇਂ Jews ਦੀ ਉਹ ਇਸਰਾਈਲ ਚ ਨਹੀਂ ਹੋਈ, people lobbied here. Absolutely. Because these countries are the center of power, so you need to work more with the representative here. जी, I think those are some really good action items ਸਾਡੇ viewers ਲਈ, ਇੱਕ ਕਿਸਮ ਦਾ homework ਤੁਸੀਂ ਇਹਨੂੰ ਸਮਝ ਸਕਦੇ ਹੋ। Once again I have so many more questions, ਖਾਸ ਕਰਕੇ ਇਸ ਮੁੱਦੇ ਤੇ ਬਹੁਤ ਲੰਬੀ conversation ਹੋ ਸਕਦੀ ਹੈ, but ਸਾਨੂੰ ਇੱਥੇ ਜ਼ਿਆਦਾ ਸਮਾਂ ਇਜਾਜ਼ਤ ਨਹੀਂ ਦਿੰਦਾ। Thank you so much Harjinder Singh ji for your work as part of the Sikh Coordination Committee, and ਜੋ recent ਇਹ ਬਿਆਨ Congressman Brendan Boyle ਤੋਂ ਸੁਣਿਆ, ਉਹਦੇ ਪਿੱਛੇ ਕਿੰਨੀ efforts ਤੁਸੀਂ ਤੇ ਤੁਹਾਡੀ
ਸੰਸਥਾ ਤੁਹਾਡੇ ਟੀਮ ਮੈਂਬਰਸ ਨੇ ਪਾਈ, ਵੀ ਥੈਂਕ ਯੂ ਫॉर दैट। ਐਂਡ ਆਫ ਕੋਰਸ ਡਾਕਟਰ ਚੀਮਾ, ਥੈਂਕ ਯੂ ਕਿ ਤੁਸੀਂ ਇੰਨੀ ਉੱਚੇ ਅਹੁਦੇ ਤੇ ਬਹਿ ਕੇ ਸਿੱਖਾਂ ਦੀ ਹੱਕਾਂ ਦੀ ਗੱਲ ਕਰ ਰਹੇ ਹੋ, ਮਾਈਨੋਰਿਟੀ ਰਾਈਟਸ ਦੀ ਗੱਲ ਕਰ ਰਹੇ ਹੋ ਐਟ ਦ ਯੂਨਾਈਟਿਡ ਨੇਸ਼ਨਸ। ਥੈਂਕ ਯੂ ਫॉर ਜੁਆਇਨਿੰਗ ਅਸ। ਡੂ ਕਮ ਬੈਕ ਐਂਡ ਸ਼ੇਅਰ ਮੋਰ ਲਰਨਿੰਗਸ ਵਿਦ ਅਸ, ਐਂਡ ਕਿਸ ਤਰ੍ਹਾਂ ਅਸੀਂ ਇਸ ਕਾਜ਼ ਨੂੰ ਅੱਗੇ ਹੋਰ ਵਧਾ ਸਕਦੇ ਹਾਂ ਐਟ ਅ ਕਮਿਊਨਿਟੀ ਲੈਵਲ ਇਨ ਅ ਸਟ੍ਰੈਟੇਜਿਕ ਵੇ। ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ। ਥੈਂਕ ਯੂ ਸੋ ਮਚ। ਇੱਕ ਵਾਰੀ ਫਿਰ ਸਾਨੂੰ ਹੁੰਦੇ ਹੋ ਇਜਾਜ਼ਤ। ਸਤਿ ਸ਼੍ਰੀ ਅਕਾਲ। ਐਂਡ ਵਿਊਅਰਸ ਨੂੰ ਮੈਂ ਜਾਣਨਾ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ, ਵਨਸ ਅਗੇਨ ਇਹ ਮੁੱਦਾ ਸੀ ਅੱਜ ਇਸ ਕਰਕੇ ਚੁੱਕਿਆ ਬਿਕੋਜ਼ ਇਹ ਜੋ ਰੀਸੈਂਟ ਬਿਆਨ ਕਾਂਗਰਸਮੈਨ ਬ੍ਰੈਂਡਨ ਬੋਇਲ ਤੋਂ ਸੁਣਿਆ, ਇਹਦੀ ਅਹਿਮੀਅਤ ਡਿਸਕਸ ਕਰਨੀ ਸੀ। ਬਟ ਵਨਸ ਅਗੇਨ ਦਿਸ ਇਜ਼ ਜਸਟ ਏ ਫਰਸਟ ਸਟੈਪ। ਇਹ ਇੱਕ ਕਦਮ ਹੈਗਾ ਇਨ ਦ ਲੌਂਗ ਵਰਕ, ਦ ਲੌਂਗ ਪ੍ਰੋਸੈਸ ਦੈਟ ਨੀਡਸ ਟੂ ਟੇਕ ਪਲੇਸ। ਅਗਰ UN ਤੱਕ ਇਸ ਗੱਲ ਨੂੰ ਵਧਾਉਣਾ ਹੈ, UN ਤੋਂ ਕੋਈ ਐਕਸ਼ਨ ਸਾਨੂੰ ਚਾਹੀਦਾ, ਜਾਂ ਕਿਸੇ ਇੰਟਰਨੈਸ਼ਨਲ ਲੈਵਲ ਤੇ ਅਸੀਂ ਇਸ ਕਾਜ਼ ਦੇ ਵਿੱਚ ਕੋਈ ਪ੍ਰੋਗਰੈਸ ਵੇਖਣਾ ਚਾਹੁੰਦੇ ਹਾਂ, ਦੈਨ ਪਹਿਲੇ ਸਾਨੂੰ ਉਸ ਇੰਟਰਨੈਸ਼ਨਲ ਲੈਵਲ ਤੱਕ ਇਸ ਐਫਰਟ ਨੂੰ ਬਿਲਡ ਕਰਨਾ ਪਏਗਾ, ਇੱਕ ਬ੍ਰਿਕ ਐਟ ਅ ਟਾਈਮ, ਵਨ ਕਾਂਗਰਸਮੈਨ ਐਟ ਅ ਟਾਈਮ ਇਜ਼ ਹਾਊ ਇਟ ਗੋਜ਼। ਸੋ ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।